रिवाइव करिए पहले सेचर वार। सो जी आया नू ते जी थोड़ी फॉर्मल इंट्रोडक्शन मनीष कुमार देंगे। ओवर टू डॉक्टर मनीष कुमार। थैंक यू सर, बहुत बहुत शुक्रिया सर। भाई वीर सिंह साहित्य सदन वालों पुस्तक संवाद की कड़ी के तहत अज एक बार फिर तो असी सारे एकत्रित होए हाँ। नछत्र जी होरां दा नव प्रकाशित एक होर नावल कवन देश है मेरा दे संबंध विच नछत्र जी उन्हां गल्पकारां दे विचों ने जिहड़े निरंतर लिख रहे ने, चाहे वह नॉवल है चाहे वह कहानी है या फिर भारतीय साहित्य अकैडमी या नैशनल बुक ट्रस्ट का कोई भी अनुवाद कार्य है, किसी ना किसी ढंग वक्खो वक्खरी साहित्य गतिविधि जुड़े भी ने और खुद एक अच्छे नॉवलकार भी ने। और जेकर एक गल इस टैक्स के हवाले नाल कहनी हो कि कोई भी टैक्स सभ्याचारक क्रांति का बदल कदों बनती तो मैनू लगता है ये टैक्स पढ़न योग है। और अज इस पुस्तक से विचार चर्चा करन दे लई साडे दरम्यान डॉक्टर महल सिंह जी प्रिंसीपल खालसा कॉलेज अमृतसर जिहड़े अपने आप दे विच ही एक समीख्या शास्त्री भी ने और उन्हां दा जो कार्ज है वह नॉवल के खेत्र नाल भी जुड़िया होया है। उन्हां दीआं वक्खो वक्खरीआं पुस्तकां चाहे वह दलित सरोकार है चाहे पंजाबी नावल का समाज इतिहासक विज्ञान है तो इस तो इलावा उन्होंने 100 तो भी वध के करीब उन्होंने जो खोज पत्र है वह वक्त-वक्त साहित्यिक रसालिया च सुशोभित भी हो चुके हैं जिस तो खोजार्थी लाहेवंद समगरी का फायदा भी लै रहे हैं। और दूसरे साढ़े प्रवक्ता ने जिन्होंने इस नॉवल के उपर चर्चा करनी है वह ने प्रोफेसर कृपाल गजाक जी। प्रोफेसर कृपाल गजाक जी साढ़े नामवर कहानीकार भी ने, नावल के खेत्र के उन्होंने कई नॉवल ने, फिल्म स्क्रिप्ट के उपर उन्होंने काम है और खास करके कबीला संस्कृति के उपर उन्होंने एक बड़बुला और बेजोड़ कार जो है वह सू देखने मिलता है। सो अज इस पुस्तक नाल संबंधित साढ़े ये दोनों प्रवक्ता इस पुस्तक विचली सभ्याचारक क्रांति के टैक्स वजो या इस दे विच जिहड़े विभिन्न प्रवचन छुपे हुए ने और वह किहड़े संकट ने जिहड़ी पंजाबी कौमियत के लिए वंगारा बनिया हुई ने, तो मैनू लगता है इस पुस्तक नू केंद्र विच रखदिया होया अज बहुपक्षी परतां या बहुसुरां जिसनों असीं कार्निवाल भी कह सकते हैं उन्हां दा उत्सवीकरण किवें हुंदा है असीं इन्हां प्रवक्तियां दे राहीं जाणांगे। सो मैं ज्यादा वक्त ना लेंदा होया मैं सब तो पहला अपने पहले बुलारे प्रोफेसर डॉक्टर महल सिंह जी प्रिंसीपल खालसा कॉलेज अमृतसर उन्हां नू गुजारिश करांगा कि वान ते इस नॉवल दे संबंध विच अपनियां लाहेवंद टिप्पणियां साडे नाल सांझियां करन। डॉक्टर महल सिंह जी, ओवर टू यू। डॉक्टर महल सिंह जी जेकर रविंदर उन्हें सी के नाल सड़े डॉक्टर महल सिंह है किसी नाल। हाँ जी डॉक्टर साहब, डॉक्टर महल सिंह प्लीज सुन रहे कि नहीं, थोड़ा माइक बंद है। डॉक्टर महल सिंह साहब शायद माइक बंद है थोड़ा, शायद की बेटे ने कहो थोड़ा जा डॉक्टर साहब अनम्यूट करो। डॉक्टर महल सिंह जी प्लीज, तो बेटा हेल्प कर रहे हैं। ऑर्डर बदलिए या डॉक्टर साहब मुझे लगा भी ऑर्डर चेंज कर लेने हैं, शायद कोई तकनीकी प्रॉब्लम आ रही है। कुछ तकनीकी समस्या करके महल सिंह जी होरी असी दूसरे प्रवक्ते तौर ते नाल जोड़ांगे। सो मेरी मुराद है प्रोफेसर कृपाल कजाक जी कि वो अपनियां लाजवाब टिप्पणियां इस नावल दे संदर्भ विच साडे नाल सांझे करन क्योंकि गल्पकार ही दूसरे गल्पकार दी रमज़ नूं पहचान सकदा है। सो प्रोफेसर कृपाल कजाक जी प्रोफेसर कृपाल कजाक जी मेरी आवाज आ रही है जी? सुन रहे हैं बढ़िया। सर मेरी आवाज आ रही है जी? हाँ जी, बड़ी बढ़िया।
अच्छा सर बहुत मेहरबानी सर जिहड़ा तुसीं इह प्रोग्राम इहदे च मैं तुहाडा पहिलां ते धन्नवाद करना चाहुंदा सर ते दूसरी मैं जिहड़ी सब तों वड्डी गल मैं वधाई देना चाहुंदा जी नछत्तर जी नूं ਉਹ ਇਸ ਗੱਲ ਲਈ ਕਿ ਇਹਨਾਂ ਨੇ ਕਰੰਟ ਇਸ਼ੂ ਤੇ ਜਿਹੜਾ ਨਾਵਲ ਲਿਖਿਆ ਹੈ ਉਹਦੀ ਜਿੰਨੀ ਤਾਰੀਫ ਕੀਤੀ ਜਾਏ ਥੋੜੀ ਹੈ ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਜੀ ਕਿਉਂਕਿ ਜਿੰਨਾ ਵੀ ਸਾਡੇ ਕੋਲ ਕਲਾਸਿਕ ਸਾਹਿਤ ਹੈ ਜਾਂ ਜਿਹੜਾ ਸਾਹਿਤ ਬਾਰੇ ਜਿਹੜੀਆਂ ਸਾਡੀਆਂ ਧਾਰਨਾਵਾਂ ਬਣੀਆਂ ਹੋਈਆਂ ਨੇ ਉਹ ਧਾਰਨਾਵਾਂ ਇਹ ਬਣੀਆਂ ਹੋਈਆਂ ਨੇ ਕਿ ਜਿਹੜਾ ਖਾਸ ਕਰਕੇ ਗਲਪ ਪਰਿਪੇਖ ਹੈ ਫਿਕਸ਼ਨ ਜਿਹੜੀ ਹੈ ਜਾਂ ਤਾਂ ਉਹ ਕੋਈ ਘਟਨਾ ਹੋਣ ਵਾਲੀ ਹੈ ਜਾਂ ਹੋ ਚੁੱਕੀ ਹੈ ਉਹਦੇ ਬਾਰੇ ਜ਼ਿਆਦਾ ਤਬਸਰਾ ਕਰਦੀ ਹੈ ਪਰ ਕਰੰਟ ਇਸ਼ੂ ਤੇ ਨਾਵਲ ਲਿਖਣਾ ਇਸ ਕਰਕੇ ਥੋੜਾ ਜਿਹਾ ਮੈਂ ਸਮਝਣਾ ਔਖਾ ਹੁੰਦਾ ਕਿਉਂਕਿ ਪਤਾ ਨਹੀਂ ਹੁੰਦਾ ਕਿ ਵਰਤਮਾਨ ਸਮੇਂ ਦੇ ਵਿੱਚ ਜਿਹੜਾ ਬਦਲਾਅ ਇਹ ਕਿਹੜੇ ਵੇਲੇ ਆ ਜਾਣਾ ਹੁੰਦਾ ਤੋ ਗਲਪ ਨੇ ਬਹੁਤ ਸਾਰੀਆਂ ਧਾਰਨਾਵਾਂ ਵੀ ਪੇਸ਼ ਕਰਨੀਆਂ ਹੁੰਦੀਆਂ ਨੇ ਬਹੁਤ ਸਾਰੀਆਂ ਫਿਲੋਸਫੀਕਲ ਜਿਹੜੀਆਂ ਟਿੱਪਣੀਆਂ ਨੇ ਵੀ ਕਰਨੀਆਂ ਹੁੰਦੀਆਂ ਨੇ ਸੋ ਇਹ ਜਿਹੜਾ ਨਾਵਲ ਹੈ ਇਹ ਪ੍ਰਵਾਸ ਕਰ ਰਹੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਦੀਆਂ ਸਮੱਸਿਆਵਾਂ ਤੇ ਕੇਂਦਰਿਤ ਹੈ ਜੀ ਮੇਰੀ ਆਵਾਜ਼ ਨਹੀਂ ਆ ਰਹੀ ਜੀ ਤੁਹਾਡੀ ਆ ਰਹੀ ਹੈ ਮਾਲ ਸਿੰਘ ਨਾਲ ਗੱਲ ਕਰ ਰਹੇ ਓਕੇ ਜੀ ਸੁਣ ਰਹੇ ਜੀ ਸਰ ਜਿਹੜੇ ਜਿਹੜਾ ਜਿਹੜਾ ਇਹ ਨਾਵਲ ਹੈ ਇਸ ਨਾਵਲ ਦੀ ਸਭ ਤੋਂ ਖੂਬਸੂਰਤ ਗੱਲ ਇਹ ਹੈ ਕਿ ਇਹ ਜਿਹੜੀ ਸਾਡੇ ਪੰਜਾਬ ਵਿੱਚੋਂ ਨੌਜਵਾਨ ਪੀੜ੍ਹੀ ਹਿਜਰਤ ਕਰ ਰਹੀ ਹੈ ਔਰ ਕਿਹੜੇ ਕਾਰਨਾਂ ਕਰਕੇ ਹਿਜਰਤ ਕਰ ਰਹੀ ਹੈ ਉਹਦੇ ਤੇ ਮੈਂ ਸਮਝਦਾ ਉਹਦੀ ਨਿਸ਼ਾਨਦੇਹੀ ਕੀਤੀ ਗਈ ਔਰ ਉਹਦੀ ਜਿਹੜੀ ਨਿਸ਼ਾਨਦੇਹੀ ਕੀਤੀ ਗਈ ਉਹ ਇੱਕ ਕਾਰਨ ਨਹੀਂ ਹੈਗਾ ਨਛੱਤਰ ਕਈ ਕਾਰਨ ਤਲਾਸ਼ ਕਰਦਾ ਬੇਰੁਜ਼ਗਾਰੀ ਦਾ ਕਾਰਨ ਤਲਾਸ਼ ਕਰਦਾ ਜੀ ਔਰ ਨਸ਼ਿਆਂ ਦਾ ਕਾਰਨ ਤਲਾਸ਼ ਕਰਦਾ ਫਿਰ ਜਿਹੜੇ ਮਾਪੇ ਨੇ ਉਹਨਾਂ ਦੀ ਇੱਛਾ ਹੈ ਕਿ ਸਾਡੇ ਬੱਚੇ ਜੇ ਉੱਥੇ ਜਾ ਕੇ ਸੈਟਲ ਹੋ ਜਾਣਗੇ ਤਾਂ ਅਸੀਂ ਵੀ ਕਿਸੇ ਵੇਲੇ ਉੱਥੇ ਜਾ ਕੇ ਸੈਟਲ ਹੋ ਜਾਵਾਂਗੇ ਕਈ ਕਾਰਨ ਨੇ ਜਿਹੜੇ ਪ੍ਰਵਾਸ ਦੇ ਨਛੱਤਰ ਨੇ ਇਸ ਨਾਵਲ ਵਿੱਚ ਤਲਾਸ਼ ਕੀਤੇ ਨੇ ਔਰ ਮੈਂ ਸਮਝਦਾ ਵਾਂ ਕਿ ਕੇਵਲ ਤਲਾਸ਼ ਹੀ ਨਹੀਂ ਕੀਤੇ ਉੱਥੇ ਜਿਹੜੀਆਂ ਸਮੱਸਿਆਵਾਂ ਪੇਸ਼ ਆ ਰਹੀਆਂ ਰਹਿਣ ਦੀਆਂ ਖਰਚੇ ਦੀਆਂ ਔਰ ਸਭ ਤੋਂ ਵੱਡੀ ਗੱਲ ਕਿ ਜਿਹੜੇ ਉੱਥੇ ਪਹਿਲਾਂ ਪੰਜਾਬੀ ਗਏ ਹੋਏ ਨੇ ਉਹਨਾਂ ਵੱਲੋਂ ਜਿਹੜੀ ਨਾਮੁਖੀ ਰਵੱਈਆ ਹੈ ਉਹਨਾਂ ਪ੍ਰਤੀ ਕਿ ਇਹ ਕੌਣ ਲੋਕ ਆ ਗਏ ਨੇ ਸਾਡੇ ਕੰਮ ਦੇ ਉੱਤੇ ਅਸਰ ਕਰਨਗੇ ਸਾਡੇ ਕੰਮ ਦੇ ਘੰਟੇ ਸਾਨੂੰ ਘੱਟ ਮਿਲਣਗੇ ਜਾਂ ਇਹ ਲੋਕ ਜਿਹੜੀ ਨਵੀਂ ਨਸਲ ਆ ਗਈ ਹੈ ਪੜ੍ਹੀ ਲਿਖੀ ਨਸਲ ਆ ਗਈ ਹੈ ਹੋ ਸਕਦਾ ਸਾਡੇ ਲਈ ਬਹੁਤ ਵੱਡੀਆਂ ਮੁਸ਼ਕਲਾਂ ਖੜੀਆਂ ਕਰੇ ਇਹ ਸਾਰੇ ਜਿਹੜੇ ਮਸਲੇ ਨੇ ਇਸ ਨਾਵਲ ਵਿੱਚ ਬੜੇ ਪ੍ਰਚੰਡ ਰੂਪ ਵਿੱਚ ਔਰ ਬਹੁਤ ਕਲਾਤਮਕ ਰੂਪ ਵਿੱਚ ਨਛੱਤਰ ਨੇ ਸਾਡੇ ਸਾਹਮਣੇ ਲਿਆਂਦੇ ਦੂਸਰੀ ਗੱਲ ਇੱਕ ਇਹਦੀ ਜਿਹੜੀ ਹੋਰ ਇੱਕ ਬਹੁਤ ਮੈਂ ਸਮਝਦਾ ਵਾਂ ਕਿ ਨਛੱਤਰ ਦੀ ਬਹੁਤ ਵਡਿਆਈ ਵਾਲੀ ਗੱਲ ਹੈ ਕਿ ਜਿਹੜੇ ਲੋਕ ਉੱਥੇ ਜਾਂਦੇ ਨੇ ਬੱਚੇ ਉਹਨਾਂ ਬੱਚਿਆਂ ਦੇ ਵਿੱਚ ਬਹੁਤ ਸਾਰੀਆਂ ਲੜਕੀਆਂ ਨੇ ਜਿਹੜੀਆਂ ਨੈਨੋ ਸਕੀਮ ਦੇ ਅਧੀਨ ਚਲੀਆਂ ਗਈਆਂ ਜਾਂ ਲੋਕ ਲੈ ਗਏ ਉਹਨਾਂ ਨੂੰ ਲੇਕਿਨ ਉੱਥੇ ਜਾ ਕੇ ਉਹਨਾਂ ਨਾਲ ਜਿਸ ਤਰ੍ਹਾਂ ਦਾ ਜਿਨਸੀ ਸ਼ੋਸ਼ਣ ਹੁੰਦਾ ਜਿਸ ਤਰ੍ਹਾਂ ਉਹਨਾਂ ਦੀ ਐਕਸਪਲਾਈਟੇਸ਼ਨ ਹੁੰਦੀ ਹੈ ਔਰ ਬੜੀ ਸੂਖਸ਼ਮ ਢੰਗ ਨਾਲ ਹੋ ਰਹੀ ਹੈ ਉਹਨਾਂ ਸਾਰਿਆਂ ਬਾਰੇ ਬਹੁਤ ਸੁਚੇਤ ਕਰਦਾ ਹੈ ਨਾਵਲ ਔਰ ਮੈਂ ਸਮਝਦਾ ਵਾਂ ਕਿ ਇਹੋ ਜਿਹੇ ਨਾਵਲ ਇਹੋ ਜਿਹੇ ਸਮੇਂ ਇਹ ਨਾਵਲ ਆਉਣਾ ਇਹ ਇਤਨਾ ਜ਼ਰੂਰੀ ਬਣ ਗਿਆ ਹੋਇਆ ਹੈ ਕਿ ਜਦੋਂ ਅਸੀਂ ਇਸ ਨਾਵਲ ਬਾਰੇ ਇਸ ਨਾਵਲ ਦੇ ਵਿਸ਼ੇ ਬਾਰੇ ਕਿਸੇ ਵੀ ਐਸੇ ਲੋਕ ਬੰਦੇ ਨਾਲ ਗੱਲ ਕਰਦੇ ਹਾਂ ਜਿਹਦੇ ਬੱਚੇ ਪ੍ਰਵਾਸ ਗਏ ਨੇ ਉਹ ਕਹਿੰਦੇ ਨੇ ਜੀ ਕਿ ਇਹ 100% ਨਹੀਂ 120% ਸੱਚ ਗੱਲ ਹੈ ਕਿ ਸੱਚਮੁੱਚ ਸਾਡੇ ਬੱਚਿਆਂ ਨੂੰ ਉੱਥੇ ਬਹੁਤ ਜ਼ਿਆਦਾ ਮੁਸ਼ਕਲਾਂ ਪੇਸ਼ ਆ ਰਹੀਆਂ ਲੇਕਿਨ ਕਮਾਲ ਦੀ ਗੱਲ ਇਹ ਅੱਗੇ ਜਦੋਂ ਹੋਰ ਲੋਕ ਗੱਲਾਂ ਕਰਨਗੇ ਮੈਂ ਵਿੱਚ ਵਿੱਚ ਫਿਰ ਬੇਨਤੀਆਂ ਕਰਦਾ ਰਹਾਂਗਾ ਇਸ ਸਾਰੇ ਕਾਸੇ ਦੇ ਵਿੱਚ ਜਿਹੜੀ ਸਭ ਤੋਂ ਮੈਨੂੰ ਖੂਬਸੂਰਤ ਗੱਲ ਲੱਗਦੀ ਹੈ ਜੀ ਉਹ ਖੂਬਸੂਰਤ ਗੱਲ ਇਹ ਲੱਗਦੀ ਹੈ ਕਿ ਡੈਕੇਡੈਂਸ ਤਾਂ ਹੈ ਸਾਡੇ ਸਮਾਜ ਦੇ ਵਿੱਚ ਹਨੇਰਾ ਤਾਂ ਹੈਗਾ ਮੁਸ਼ਕਲਾਂ ਤਾਂ ਹੈਗੀਆਂ ਵਿਡੰਬਨਾਵਾਂ ਤਾਂ ਹੈਗੀਆਂ ਇੱਥੇ ਵੀ ਨੇ ਪ੍ਰਵਾਸ ਵਿੱਚ ਵੀ ਨੇ ਪਰ ਸਾਹਿਤ ਦਾ ਕੰਮ ਕੀ ਹੈ ਸਾਹਿਤ ਉਸ ਹਨੇਰੇ ਵਿੱਚੋਂ ਇੱਕ ਰੋਸ਼ਨੀ ਦੀ ਕਿਰਨ ਤਲਾਸ਼ ਕਰਨ ਵੱਲ ਕਰਦਾ ਔਰ ਜਿਹੜਾ ਰੋਸ਼ਨੀ ਦੀ ਕਿਰਨ ਤਲਾਸ਼ ਕਰਦਾ ਜੀ ਉਹਦੇ ਵਿੱਚ ਇਹਦੇ ਚ ਦਲੇਰ ਸਿੰਘ ਪਾਤਰ ਹੈ ਇੱਕ ਜਿਹੜਾ ਉਸ ਰੋਸ਼ਨੀ ਦੀ ਕਿਰਨ ਤਲਾਸ਼ ਕਰਨ ਵਾਸਤੇ ਜਦੋਂ ਜਹਿਦ ਕਰਦਾ ਔਰ ਲੋਕਾਂ ਨੂੰ ਲਾਮਬੰਦ ਕਰਦਾ ਜੀ ਔਰ ਸਿਧਾਂਤਕ ਤੌਰ ਤੇ ਲਾਮਬੰਦ ਕਰਦਾ ਉਹ ਕੋਈ ਅਖੌਤੀ ਤੌਰ ਤੇ ਉਹਨਾਂ ਨੂੰ ਲਾਮਬੰਦ ਨਹੀਂ ਕਰਦਾ ਉਹ ਚਾਹੁੰਦਾ ਕਿ ਲੋਕ ਇੱਥੇ ਆਉਣ ਨਵੀਆਂ ਨਸਲਾਂ ਆਉਣ ਵਸਣ ਔਰ ਇੱਥੇ ਆ ਕੇ ਰਹਿਣ ਜਿਵੇਂ ਅਸੀਂ ਇੱਥੇ ਆ ਕੇ ਰਹੇ ਹਾਂ ਸਾਨੂੰ ਲੋਕਾਂ ਨੇ ਸਹਿਯੋਗ ਦਿੱਤਾ ਅਸੀਂ ਵੀ ਲੋਕਾਂ ਨੂੰ ਸਹਿਯੋਗ ਦਈਏ
एक होर मैं नाल दी नाल एक बेनती करनी चाहना कि इहदे विच जिहड़े नौजवान पीढ़ी है उन्हां नूं इह सोच लैणा चाहीदा क्योंकि नावल है बहुत सूक्ष्म ढंग दे नाल सानूं इह उथे जा के तुहानूं मजबूरी वास्ते जिहड़े रिश्ते ने उन्हां नूं प्रवान करना पएगा। उथे तुहाडी अपनी मर्जी नहीं चलनी, स्थितियां दे मुताबिक और उथों दी जिंदगी दे मुताबिक, उथों दीआं लोड़ां दे मुताबिक तुहानूं अपनियां जिहड़ियां कदरां कीमतां ने बदलनियां पैणगियां ते रिश्तियां नाल समझौता करना पएगा। सो इस तरह दीआं मैं समझदा वां कि इस नावल दे बहुत मुलवान जिहड़े मुद्दे उठाए गए ने और वह मुद्दे जिहड़े ने उन्हां ते गल होनी चाहीदी है। और वह कमाल दी गल सारे है कि ये जिहड़े मुद्दे ने इन्हां बारे जिन्ना साडा प्रवासी साहित लिखिया गया वह या तो उत्थे जिहड़े लोग रहिंदे ने बजुर्ग ने या जिहड़ी उत्थों दी नौजवान पीढ़ी है जिहड़ी मापिआं दा कहना नहीं मनदी या उत्थे जिहड़े लोग बजुर्ग गए ने वह इकलता दा संताप हंडा रहे ने उहदे ते केंद्रित सी, लेकिन जिहड़े बच्चे उत्थे जा के जड़ां ला रहे ने नवीआं जड़ां ला रहे ने उन्हां जड़ां लगण दे विच की दिक्कतां पेश आ रहीआं ने। साडे कोल पहलां इस तरह की कोई टैक्स साडे सामने आई नहीं, एक तो यह गल जी। दूसरी मैं समझदा वा कि जदों इत्थे असीं सोचदे हां कई बच्चे सोचते हैं या मापे सोचते हैं कि साडे बच्चे जिहड़े ने इत्थों अगर नशे करदे ने तां उह नशे उत्थे जा के छड्ड देणगे। असल विच नछत्तर यह गल कहनी चाहुंदा है कि जिहड़े गलत लोग ने गलत जिहड़ियां साडियां आदतां ने उह सारे मुल्कां च 19-21 दे फर्क दे नाल मिलदियां, और जिहड़े लोग इत्थे माड़े ने उहनां नूं किसे ना किसे तरह उत्थे भी लोग वल पा के माड़े मिल जांदे। इहदे विच इक बच्चा है उह बहुत नशियां करके उहदी मां बहुत मुश्किल नाल उहनूं इत्थों भेजदी है पर उत्थे जा के नशियां दा शिकार हो जांदा। और कमाल दी गल इह है लेखक सानूं कहिंदा है कि जदों बच्चा मर रहा है तां उह डायलॉग अपने आप नाल करदा है कि जे मैं अपने मुल्क च हुंदा तां उत्थे मैनूं शायद मेरी मां बचा लैंदी पर इत्थे तां मैनूं बचाउण वाला भी कोई नहीं हैगा। तो प्रवास जिहड़ा इह नावल है उहदे विच अगर असीं दो लफ्ज़ां च गल कहनी होवे तां असल च प्रवास इह गल कहिंदा है कि प्रवास बारे जिन्नियां वी धारनावां उत्थों दे लोक आ के इत्थे बनावटी किस्म दीआं जिहड़े बनाउंदे ने उह बहुतियां सच्चियां नहीं हैगियां और बहुता कुछ उत्थे सब कुछ अच्छा भी नहीं हैगा। सानूं सोचना चाहीदा, रीथिंक करना चाहीदा और अपने बच्चियां नूं मेंटली प्रिपेयर करना चाहीदा और खास करके जिहड़े साडे उत्थे अपनी कौम दे लोक ने। कमाल दी गल है सारा नावल तुसीं पढ़ो किधरे भी कोई गोरा किसे बच्चे अगे अड़चन नहीं बनदा, किते भी किसे कॉलेज च बच्चे नूं कोई दिक्कत नहीं आउंदी, किते भी कोई उस रहण विच दिक्कत नहीं आउंदी। लेकिन तुसीं देखो उहदे विच कमाल दी गल की है, एक मैटाफर आउंदा है। मेरी दोहती ने नावल पढ़िया सी जी, मनदीप कौर इत्थे रिसर्च स्कॉलर है पंजाबी यूनिवर्सिटी च, जदों उन्हें नावल पढ़िया तो उन्हें दो इहदे च मैटाफर तलाश किए। वो मैटाफर या तो सुभाविक आए ने या नछत्तर ने जानबुझ के किए ने, लेकिन वो बहुत कमाल दे। पहला मैटाफर है जी तो एक मैपल का रुख है जिहड़ा इत्थों दा मुल्क दा जिहड़ा सब तो जिहनूं जिहड़ा उदों दा उस मुल्क दा जिहड़ा सब तो मेन रुख है। उस रुख की यह खासियत है कि उहदे विच जदों पत्ते आउंदे ने हर साल पतझड़ तो बाद तो रंग बदल के आते। इनू उसने इस तरह मैटाफरिकली इसनों जिहड़ा डीकोड कीता लड़की ने कि जिहड़ा मुल्क है मुल्क की जिहड़ी तासीर है मुल्क की जिहड़ी फितरत है वह तो नवे रंग जिहड़े प्रवान कर रही है, लेकिन साडे ही बंदे जिहड़े उत्थे जा के रह रहे ने वह नवे बच्चों नूं नहीं प्रवान कर रहे नवी नस्ल नूं। दूसरी उन्हें एक होर ए जो मैटाफर तलाश किया मैं अच्छा लगा और मैं उस बच्ची का मतलब मैं उन्होंने शाबाश भी दिना कि पंजाबी लोग जो नवे बच्चे जाते हैं उन्होंने अपन बेसमेंटा च रखते तो बेसमेंट च रखना आप उत्ते रहना उन्होंने डीग्रेड करके देखना डीग्रेड करके रखना ਭਾਵੇਂ ਇਹ ਗੱਲ ਘੱਟ ਕਿਰਾਏ ਕਰਕੇ ਹੈ ਕਿ ਉਹ ਘੱਟ ਕਿਰਾਇਆ ਉੱਥੇ ਹੈ ਤਦ ਹੈ, ਲੇਕਿਨ ਇਸ ਗੱਲ ਨਾਲ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ ਉਹਦੀ ਕਿਵੇਂ ਮੈਂਟਲ ਮੇਕਅਪ ਹੋ ਰਹੀ ਹੈ ਇਹ ਵੀ ਉਸ ਨਾਵਲ ਦੇ ਬਹੁਤ ਕਮਾਲ ਨਾਲ ਬਿਆਨ ਕੀਤਾ। ਇੱਕ ਹੋਰ ਬੜੀ
ਇਹਦੇ ਵਿੱਚ ਮੈਂ ਸਮਝਦਾ ਵਾਂ ਕਿ ਜਦੋਂ ਮੈਂ ਕਹਿੰਦਾ ਨਾ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਹਨੇਰਾ ਹੈ, ਬਹੁਤ ਜ਼ਿਆਦਾ ਮੁਸ਼ਕਲਾਂ ਨੇ, ਬਹੁਤ ਜ਼ਿਆਦਾ ਵਿਡੰਬਨਾਵਾਂ ਨੇ, ਬਹੁਤ ਜ਼ਿਆਦਾ ਪ੍ਰਵਾਸ ਦੀਆਂ ਜਿਹੜੀਆਂ ਨੇ ਮੁਸ਼ਕਲਾਂ ਨੇ, ਲੇਕਿਨ ਇਹਦੇ ਵਿੱਚ ਦਲੇਰ ਸਿੰਘ ਵਰਗੇ ਪਾਤਰ ਵੀ। ਅਸਲ ਵਿੱਚ ਨਛੱਤਰ ਜਦੋਂ ਵੀ ਨਾਵਲ ਲਿਖ ਰਿਹਾ ਹੈ ਔਰ ਨਾਵਲ ਦਾ ਜਿਹੜੀ ਟੈਕਸਟ ਸਿਰਜ ਰਿਹਾ ਹੈ ਉਹਦੇ ਵਿੱਚ ਇਹ ਆਸ ਨਹੀਂ ਗੁਆਉਂਦਾ ਕਿ ਇਹ ਨਹੀਂ ਹੈਗਾ ਕਿ ਜੇ ਸਭ ਕੁਛ ਅੱਛਾ ਨਹੀਂ ਹੈਗਾ ਤਾਂ ਬਿਲਕੁਲ ਹੀ ਅੱਛਾ ਨਹੀਂ ਹੈਗਾ। ਕਿਤੇ ਨਾ ਕਿਤੇ ਕੋਈ ਨਾ ਕੋਈ ਦਲੇਰ ਸਿੰਘ ਵਰਗੇ ਪਾਤਰ ਹੈ ਨਾ। ਇੱਕ ਲੜਕੀ ਉੱਥੇ ਚਲੀ ਜਾਂਦੀ ਹੈ ਨੈਨੋ ਸਕੀਮ ਅਧੀਨ ਮੀਤਾ, ਉਹ ਜਿਹੜੇ ਆਦਮੀ ਉਹਨੂੰ ਲੈ ਕੇ ਜਾਂਦੇ ਨੇ ਉਹਨੂੰ ਕਹਿੰਦੇ ਨੇ ਕਿ ਤੇਰਾ ਵਿਆਹ ਕਰਾਵਾਂਗੇ, ਤੈਨੂੰ ਨੌਕਰੀ ਦਿਆਂਗੇ, ਲੇਕਿਨ ਆਪਣੇ ਬੱਚੇ ਪਾਲਣ ਵਾਸਤੇ ਲੈ ਜਾਂਦੇ ਨੇ। ਲੇਕਿਨ ਬੱਚੇ ਪਾਲਣ ਦੇ ਦੌਰਾਨ ਉਹਦੇ ਨਾਲ ਜਿਸ ਤਰ੍ਹਾਂ ਦਾ ਧੱਕਾ ਹੁੰਦਾ, ਜਿਸ ਤਰ੍ਹਾਂ ਦਾ ਉਹਦਾ ਜਿਨਸੀ ਸ਼ੋਸ਼ਣ ਕੀਤਾ ਜਾਂਦਾ, ਔਰ ਕਮਾਲ ਦੀ ਗੱਲ ਇਹ ਹੈ ਕਿ ਜਿਹੜਾ ਉਹ ਆਦਮੀ ਉਹਦੇ ਨਾਲ ਧੱਕਾ ਕਰ ਰਿਹਾ ਉਹਦੇ ਉਹ ਭਰਾਵਾਂ ਦੇ ਥਾਂ ਹੈ, ਲੇਕਿਨ ਭਰਜਾਈ ਉਹਦਾ ਵਿਰੋਧ ਕਰਦੀ ਹੈ ਔਰ ਉਹਨੂੰ ਘਰੋਂ ਕੱਢ ਦਿੰਦੀ ਹੈ। ਔਰ ਜਦੋਂ ਪ੍ਰਵਾਸ ਦੇ ਵਿੱਚ ਇੱਕ ਅਜਿਹੀ ਬੱਚੀ ਜਿਹੜੀ ਗਰੀਬ ਕਰਦੀ ਹੈ, ਜਿਹੜੀ ਉਹਨਾਂ ਤੇ ਆਸ਼ਰਿਤ ਹੈ, ਜਦੋਂ ਸੜਕ ਤੇ ਚਲੀ ਜਾਂਦੀ ਹੈ ਤਾਂ ਉਹਦਾ ਉੱਥੇ ਕੋਈ ਨਹੀਂ ਹੈਗਾ। ਉੱਥੇ ਫਿਰ ਦਲੇਰ ਸਿੰਘ ਨਿੱਤਰਦਾ ਹੈ ਜੀ ਤੇ ਉਹਨੂੰ ਆਪਣੇ ਘਰ ਲੈ ਜਾਂਦਾ ਹੈ। ਔਰ ਕਮਾਲ ਦੀ ਗੱਲ ਇਹ ਕਿ ਉਹਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ, ਇੱਕ NGO ਵੀ ਚਲਾਉਂਦਾ, ਉਹ NGO ਭਾਵੇਂ ਸਿੱਧੇ ਰੂਪ ਵਿੱਚ ਤਾਂ ਨਹੀਂ ਬਹੁਤਾ ਜ਼ਿਕਰ ਕੀਤਾ, ਲੇਕਿਨ ਉਹਨਾਂ ਲੋਕਾਂ ਦੀ ਮਦਦ ਕਰਦੇ ਨੇ ਜਿਹੜੇ ਲੋਕ ਇੱਥੇ ਆ ਕੇ ਇਸ ਤਰ੍ਹਾਂ ਦੇ ਸੰਤਾਪ ਹੰਢਾ ਰਹੇ ਨੇ। ਉਸ ਬੱਚੀ ਨੂੰ ਲੈ ਕੇ ਜਾਂਦਾ, ਆਪਣੇ ਇੱਕ ਸਹਾਇਕ ਦੇ ਘਰ ਲੈ ਕੇ ਜਾਂਦਾ ਔਰ ਉਹਦੇ ਨਾਲ ਉਹਦਾ ਵਿਆਹ ਕਰਕੇ ਘਰ ਵਸਾਉਂਦਾ। ਮੈਂ ਸਮਝਦਾ ਵਾਂ ਕਿ ਨਾਵਲ ਦੇ ਵਿੱਚ ਜਿਹੜਾ ਇਹ ਬੈਲੈਂਸ ਕੀਤਾ ਹੈ ਨਛੱਤਰ ਨੇ, ਇਹਦੀ ਕੋਈ ਮਿਸਾਲ ਨਹੀਂ। ਔਰ ਕਮਾਲ ਹੈ, ਮੈਂ ਸਮਝਦਾ ਵਾਂ ਕਿ ਨਛੱਤਰ ਦੀ ਨਾਵਲ ਦੀ ਜਾਂ ਨਾਵਲ ਨਿਗਾਰੀ ਦੀ ਇਹ ਸਿਖਰ ਹੈ। ਔਰ ਕਮਾਲ ਦੀ ਗੱਲ ਇਹ ਹੈ ਸਰ, ਮੈਂ ਇੱਕ ਹੋਰ ਇਹਦੇ ਨਾਲ ਗੱਲ ਜੋੜਨੀ ਚਾਹੁੰਦਾ ਕਿ ਨਛੱਤਰ ਨੇ ਜਦੋਂ ਵੀ ਕਿਤੇ ਨਾਵਲ ਲਿਖਿਆ, ਇੱਕ ਬੜਾ ਸੌਖਾ ਰਾਹ ਹੁੰਦਾ ਨਾਵਲਕਾਰਾਂ ਲਈ, ਸਾਡੇ ਪਿਛਲੇ ਸਮਿਆਂ ਦੇ ਵਿੱਚ ਦੇਖਣ ਵਿੱਚ ਆਇਆ ਹੈ ਕਿ ਜਾਂ ਤਾਂ ਬਹੁਤ ਬੀਤ ਗਏ ਪਿੰਡਾਂ ਬਾਰੇ, ਪੇਂਡੂ ਸੱਭਿਆਚਾਰ ਬਾਰੇ, ਜਾਂ ਉਹਨਾਂ ਸਮਿਆਂ ਬਾਰੇ ਜਿਹੜੇ ਸਮੇਂ ਹੋ ਬੀਤ ਗਏ ਨੇ ਉਹਨਾਂ ਬਾਰੇ ਜ਼ਿਆਦਾ ਨਾਵਲ ਲਿਖੇ ਗਏ ਨੇ ਜਾਂ ਲਿਖੇ ਜਾ ਰਹੇ, ਜਾਂ ਫਿਰ ਨਾਵਲਕਾਰ ਇਤਿਹਾਸ ਦਾ ਪੁਨਰ ਸਿਰਜਨ ਕਰ ਰਿਹਾ, ਉਹਨੂੰ ਇਤਿਹਾਸ ਨੂੰ ਪੁਨਰ ਸਿਰਜਿਤ ਕਰਨ ਵੱਲ ਰੁਚਿਤ ਨੇ, ਜਾਂ ਫਿਰ ਮਿੱਥ ਦਾ ਰੂਪਾਂਤਰਣ ਹੋ ਰਿਹਾ। ਪਰ ਬਿਲਕੁਲ ਕਰੰਟ ਇਸ਼ੂ ਦੇ ਉੱਤੇ ਨਾਵਲ ਲਿਖਣਾ, ਕਰੰਟ ਇਸ਼ੂ ਨੂੰ ਪਕੜਨਾ ਔਰ ਇਹੋ ਜਿਹੇ ਬਰਨਿੰਗ ਇਸ਼ੂ ਨੂੰ ਆਪਣੇ ਕਲਾਵੇ ਵਿੱਚ ਲੈਣਾ, ਔਰ ਇਹਨੇ ਤਾਂ ਇਸੇ ਤਰ੍ਹਾਂ ਹੀ ਕੀਤਾ ਹੈ ਜੀ। ਮੈਂ ਸਮਝਦਾ ਨਛੱਤਰ ਦੀ, ਮੈਂ ਤਾਂ ਇਸ ਦੇ ਵਿੱਚ ਇਸਦੀ ਬਹੁਤ ਵਡਿਆਈ ਮੰਨਦਾ, ਵਡਿਆਈ ਇਸ ਕਰਕੇ ਸਰ ਮੰਨਦਾ ਕਿ ਕੈਂਸਰ ਟ੍ਰੇਨ ਦੇਖ ਲਓ ਪੰਜਾਬ ਦੇ ਵਿੱਚ ਕਿੱਡਾ ਵੱਡੀ ਤ੍ਰਾਸਦੀ ਹੈ ਸਾਡੇ, ਔਰ ਇੱਕ ਟ੍ਰੇਨ ਚੱਲਦੀ ਹੈ ਜੀ ਕੈਂਸਰ ਟ੍ਰੇਨ ਬਠਿੰਡੇ ਤੋਂ ਜਿਹੜੀ ਗੰਗਾ ਨਗਰ ਨੂੰ ਜਾਂਦੀ ਹੈ, ਜਿਹਦੇ ਵਿੱਚ ਸਾਰੇ ਕੈਂਸਰ ਦੇ ਹੀ ਮਰੀਜ਼ ਹੁੰਦੇ ਨੇ, ਉਹਨਾਂ ਬਾਰੇ ਉਸ ਇਸ਼ੂ ਬਾਰੇ ਨਾਵਲ ਲਿਖਣਾ, ਔਰ ਮਹਾਨਗਰ ਦੇ ਜੀਵਨ ਵਿੱਚ ਸਲੋ ਡਾਊਨ ਵਰਗਾ ਨਾਵਲ ਲਿਖਣਾ, ਮੈਂ ਸਮਝਦਾ ਵੀ ਨਛੱਤਰ ਦੀ ਪ੍ਰਾਪਤੀ ਹੈ ਔਰ ਇਹਦੀ ਬਾਰੀਕ ਬੀਨੀ ਹੈ। ਮੈਂ ਸਮਝਦਾ ਜਦੋਂ ਕਿਸੇ ਲੇਖਕ ਦੇ ਆਲੇ ਦੁਆਲੇ ਅੱਛੇ ਦੋਸਤ ਹੁੰਦੇ ਨੇ, ਅੱਛੇ ਸਲਾਹੀਏ ਹੁੰਦੇ ਨੇ, ਬੰਦਾ ਚੰਗੀ ਤਨਕੀਦ ਪੜ੍ਹਦਾ ਹੈ, ਚੰਗਾ ਸਾਹਿਤ ਪੜ੍ਹਦਾ ਹੈ, ਸੁਚੇਤ ਹੁੰਦਾ ਹੈ, ਉਦੋਂ ਇਸ ਤਰ੍ਹਾਂ ਦੇ ਕ੍ਰਿਸ਼ਮੇ ਵਾਪਰਦੇ ਨੇ। ਮੈਂ ਬਹੁਤ ਖੁਸ਼ ਹਾਂ ਇਹਦੇ ਨਾਵਲ ਤੋਂ ਵੀ, ਇਹਦੀ ਰਾਈਟਿੰਗ ਤੋਂ ਵੀ, ਔਰ ਸਭ ਤੋਂ ਵੱਡੀ ਗੱਲ ਸਰ ਇਹ ਹੈ ਕਿ ਮੈਨੂੰ ਇਹ ਗੱਲ ਚ ਕੋਈ ਕਹਿਣ ਦੇ ਵਿੱਚ ਦਿੱਕਤ ਨਹੀਂ ਹੈਗੀ, ਜਿਹੜੇ ਵੀ ਲੋਕ ਇਹ ਨਾਵਲ ਪੜ੍ਹਨਗੇ ਉਹ ਮੇਰੀ ਗੱਲ ਦੀ ਤਾਈਦ ਕਰਨਗੇ ਕਿ ਇਹਦੇ ਵਿੱਚ ਜਿਹੜਾ ਬਿਰਤਾਂਤ ਹੈ ਇਤਨਾ ਕੰਪੈਕਟ ਹੈ ਕਿ ਕੁਛ ਵੀ ਫਾਲਤੂ ਨਹੀਂ ਨਜ਼ਰ ਆਉਂਦਾ, ਕਿਤੇ ਵੀ ਐ ਨਹੀਂ ਲੱਗਦਾ ਕਿ ਇਹਨੂੰ ਘਟਾਇਆ ਜਾ ਸਕਦਾ, ਸਗੋਂ ਇੰਝ ਲੱਗਦਾ ਕਿ ਇਹਦੇ ਵਿੱਚ ਕੁਛ ਹੋਰ, ਅਗਰ ਹੋਰ ਇਹਦੇ ਵਿੱਚ ਵੇਰਵੇ ਹੁੰਦੇ ਤਾਂ ਜ਼ਿਆਦਾ ਬਿਹਤਰ ਹੁੰਦਾ। ਮੈਂ ਇੱਕ ਗੱਲ ਤੋਂ ਸੁਚੇਤ ਕਰਨਾ ਚਾਹੁੰਦਾ, ਹਲਕਾ ਜਿਹਾ ਮੇਰੇ ਮਨ ਦੇ ਵਿੱਚ ਇੱਕ ਆਇਆ ਸੀ ਕਿ ਜਿਹੜਾ ਦਲੇਰ ਸਿੰਘ ਪਾਤਰ ਹੈ ਉਹਨੂੰ ਪਤਾ ਹੈ ਕਿ ਇੱਥੇ ਬਹੁਤ ਜ਼ਿਆਦਾ ਵਿਡੰਬਨਾਵਾਂ ਨੇ, ਬੜੇ ਦੁਖੀ ਨੇ ਲੋਕ, ਬਹੁਤ ਸਮੱਸਿਆਵਾਂ ਨੇ, ਲੇਕਿਨ ਆਪਣੇ ਇੱਕ ਮਿੱਤਰ ਨੂੰ, ਉਹਦੇ ਪੁੱਤਰ ਨੂੰ ਆਉਣ ਲਈ ਪ੍ਰੇਰਦਾ ਕਿ ਤੂੰ ਇੱਥੇ ਇਸ ਬੱਚੇ ਨੂੰ ਭੇਜ। ਉੱਥੇ ਮੈਨੂੰ ਇੰਝ ਲੱਗਾ ਕਿ ਉਹਦਾ ਜਿਹੜਾ ਕਿਰਦਾਰ ਹੈ ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਪੂਰਾ ਪਾ, ਤੋ ਇਸ ਨੂੰ ਵੀ ਥੋੜਾ ਜਿਹਾ ਕਦੇ ਨਾ ਕਦੇ ਇਹਦੇ ਸੋਚਣਾ ਚਾਹੀਦਾ। ਇੱਕ ਮੈਂ ਹੋਰ
ਨਾਲ ਦੀ ਨਾਲ ਇਹਦੇ ਜੋੜਨਾ ਚਾਹੁੰਦਾ। ਇੱਕ ਬੱਚਾ ਜੀ ਕਰਨ, ਉਹਦੀ ਮਾਂ ਦਾ ਸੁਪਨਾ ਹੈ ਕਿ ਮੇਰੀ ਮਰਜ਼ੀ ਨਾਲ ਬੱਚਾ ਵਿਆਹ ਕਰਾਵੇ, ਮੇਰੀ ਮਰਜ਼ੀ ਨਾਲ ਜ਼ਿੰਦਗੀ ਜੀਵੇ ਔਰ ਮੇਰੇ ਮਰਜ਼ੀ ਦੇ ਮੁਤਾਬਕ ਹੀ ਮੇਰੇ ਘਰ ਨੂੰ ਆਵੇ, ਲੇਕਿਨ ਉਹਦੀ ਮਜਬੂਰੀ ਉਸਨੂੰ ਉਸ ਕਗਾਰ ਤੇ ਲਿਆ ਖੜਾ ਕਰਦੀ ਹੈ ਜਿੱਥੇ ਉਹਦੇ ਕੋਲ ਬੇਸਮੈਂਟ ਇੱਕ ਲੜਕੀ ਨਾਲ ਸ਼ੇਅਰ ਕਰਨ ਤੋਂ ਬਿਨਾਂ ਕੋਈ ਚਾਰਾ ਹੀ ਨਹੀਂ ਰਹਿ ਜਾਂਦਾ। ਔਰ ਉਹ ਲੜਕੀ ਜਿਹੜੀ ਹੈ ਜਿਹਨੂੰ ਖਰਚਾ ਬੰਦ ਹੋ ਗਿਆ, ਉਹਨੂੰ ਇੱਕ ਲੜਕੇ ਨੂੰ ਨਾਲ ਰੱਖਣ ਦੇ ਉੱਤੇ ਕੋਈ ਉਹਦੇ ਕੋਲ ਹੋਰ ਦੂਸਰੀ ਆਪਸ਼ਨ ਹੀ ਨਹੀਂ ਰਹਿੰਦੀ। ਤੋ ਅਖੀਰ ਕੀ ਹੁੰਦਾ ਹੈ ਜੀ ਕਿ ਲੋਕਾਂ ਦੀਆਂ ਜਿਹੜੀਆਂ ਨੇ ਉਹ ਗੱਲਾਂ ਸਹਿੰਦੇ ਨੇ, ਕ੍ਰਿਟੀਸਿਜ਼ਮ ਹੁੰਦਾ ਹੈ ਲੜਕੀ ਦਾ ਵੀ ਲੜਕੇ ਦਾ ਵੀ, ਲੇਕਿਨ ਇਹ ਉਹਨਾਂ ਦੀ ਮਜਬੂਰੀ ਹੈ। ਇੱਥੇ ਮੈਂ ਇੱਕ ਗੱਲ ਜਿਹੜੀ ਸਪਸ਼ਟ ਕਰਨੀ ਚਾਹੁੰਦਾ ਕਿ ਪ੍ਰਵਾਸ ਵਿੱਚ ਮਜਬੂਰੀ ਆਪਣੇ ਆਪ ਸਹੇੜੀ ਹੋਈ ਕੋਈ ਅਲਾਮਤ ਨਹੀਂ ਹੈਗੀ, ਇਹ ਉੱਥੋਂ ਦੀ ਲੋੜ ਹੈ। ਔਰ ਲੋੜ ਵੀ ਕਿਸ ਤਰ੍ਹਾਂ ਦੀ ਹੈ ਕਿ ਉੱਥੇ ਆਰਥਿਕਤਾ ਦੀ ਲੋੜ ਬਣ ਜਾਂਦੀ ਜਿੱਥੇ ਹੋਰ ਕੋਈ ਆਪਸ਼ਨ ਹੀ ਨਹੀਂ ਰਹਿੰਦੀ। ਲੇਕਿਨ ਉਹ ਲੜਕਾ ਲੜਕੀ ਜਦੋਂ ਦੋਨੇ ਕੋਰਸ ਪੂਰਾ ਵਿੱਚ ਹੀ ਹਾਲੀ ਹੈ ਤੇ ਉਹਨਾਂ ਦੀ ਪੈਸੇ ਬੰਦ ਹੋ ਜਾਂਦੇ ਨੇ, ਉਹਨਾਂ ਨੂੰ ਵਿਆਹ ਕਰਾਉਣਾ ਪੈਂਦਾ। ਨਾ ਲੜਕੀ ਨੇ ਕਦੇ ਸੋਚਿਆ ਕਿ ਲੜਕਾ ਮੇਰੀ ਜ਼ਿੰਦਗੀ ਚ ਆਏਗਾ, ਨਾ ਕਦੇ ਲੜਕੇ ਨੇ ਸੋਚਿਆ ਕਿ ਇਹ ਮੇਰੀ ਜੀਵਨ ਸਾਥਣ ਬਣੇਗੀ। ਇਸਦੇ ਬਾਵਜੂਦ ਉਹ ਦੋਵੇਂ ਵਿਆਹ ਕਰਨ ਲਈ ਮਜਬੂਰ ਨੇ। ਲੋੜਾਂ ਉਹਨਾਂ ਨੂੰ ਨੇੜੇ ਲੈ ਆਉਂਦੀਆਂ, ਲੋੜਾਂ ਉਹਨਾਂ ਨੂੰ ਇੱਕ ਦੂਸਰੇ ਦਾ ਸਹਾਰਾ ਬਣਨ ਲਈ ਵਿਵਸ਼ ਕਰ ਦਿੰਦੀਆਂ। ਪ੍ਰਵਾਸ ਦੀ ਇਹ ਤ੍ਰਾਸਦੀ ਹੈ, ਇਸ ਤ੍ਰਾਸਦੀ ਨੂੰ ਜਿਵੇਂ ਨਛੱਤਰ ਨੇ ਨੰਗਾ ਕੀਤਾ, ਜਿਵੇਂ ਸਾਡੇ ਸਾਹਮਣੇ ਪਰੋਸਿਆ, ਮੈਂ ਸਮਝਦਾ ਵਾਂ ਕਿ ਸਾਡੇ ਕੋਲ ਇਸ ਤਰ੍ਹਾਂ ਦੇ ਬਹੁਤ ਘੱਟ ਟੈਕਸਟ ਨੇ ਜਿਹੜੀਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਪਰ ਉਹ ਲੜਕਾ ਤੇ ਲੜਕੀ ਜਦੋਂ ਵਿਆਹ ਕਰ ਲੈਂਦੇ ਨੇ, ਉਹਨਾਂ ਦੀ ਜ਼ਿੰਦਗੀ ਅੱਗੋਂ ਕਿਹੋ ਜਿਹੀ ਹੋਵੇ ਉਹ ਬਹੁਤੇ ਡਿਟੇਲ ਚ ਨਹੀਂ ਪੈਂਦਾ ਨਛੱਤਰ। ਨਛੱਤਰ ਕੀ ਕਰਦਾ ਹੈ ਕਿ ਅਸਲ ਵਿੱਚ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਤ੍ਰਾਸਦੀ ਹੈ, ਘੱਟ ਤੋਂ ਘੱਟ 8 ਪਰਿਵਾਰ ਇਹੋ ਜਿਹੇ ਨੇ ਕਿਸੇ ਨੂੰ ਨੌਕਰੀ ਨਹੀਂ ਮਿਲ ਰਹੀ, ਔਰ ਇੱਕ ਹੋਰ ਤਰ੍ਹਾਂ ਦਾ ਇਹਨੇ ਜ਼ਿਕਰ ਕੀਤਾ ਹੈ ਕਿ ਕੁਛ ਉੱਚ ਸ਼੍ਰੇਣੀਆਂ ਦੇ ਲੋਕ ਜਿਹੜੇ ਇਹ ਦੇਖਦੇ ਨੇ ਕਿ ਨੀਵੀਆਂ ਸ਼੍ਰੇਣੀਆਂ ਦੇ ਲੋਕ ਤਾਂ ਬੱਚੇ ਜਿਹੜੇ ਨੇ ਉਹ ਤਾਂ ਪਰਿਵਾਰ ਸੇ ਜਾ ਰਹੇ ਨੇ, ਸਾਡੇ ਬੱਚੇ ਕਿਉਂ ਨਹੀਂ ਜਾ ਸਕਦੇ। ਤੋ ਇਸ ਹੈਂਕੜ ਦੇ ਮਾਰੇ ਹੋਏ, ਇਸ ਹੈਂਕੜ ਦੇ ਅਧੀਨ ਹੀ ਆਪਣੇ ਬੱਚਿਆਂ ਨੂੰ ਪ੍ਰਵਾਸ ਵੱਲ ਧੱਕ ਰਹੇ। ਤੋ ਮੈਂ ਸਮਝਦਾ ਵਾਂ ਕਿ ਇੱਕ ਕਾਰਨ ਨਹੀਂ ਤਲਾਸ਼ ਕਰਦਾ ਨਛੱਤਰ, ਕਈ ਕਾਰਨ ਤਲਾਸ਼ ਕਰਦਾ ਹੈ ਜਿਹਦੇ ਵਿੱਚ ਭਾਸ਼ਾ ਦੇ ਜਿਹੜੇ ਪੈਰਾਡਾਈਮ ਬਣਦੇ ਨੇ ਬਹੁਤ ਕਮਾਲ ਦੇ। ਪਿੰਡਾਂ ਦੀ ਜਿਹੜੀ ਸਾਡੀ ਲਾਈਫ ਹੈ ਕਿਵੇਂ ਗ੍ਰਸੀ ਹੋਈ ਹੈ, ਕਰਜ਼ਿਆਂ ਵਿੱਚ ਕਿਵੇਂ, ਮਜਬੂਰੀ ਦੇ ਵਿੱਚ ਕਿਵੇਂ, ਬੇਰੁਜ਼ਗਾਰੀ ਦੇ ਵਿੱਚ, ਉਸ ਬੇਰੁਜ਼ਗਾਰੀ ਦੇ ਵਿੱਚੋਂ ਇੱਕੋ ਇੱਕ ਰਾਹ ਰਹਿ ਜਾਂਦਾ ਪ੍ਰਵਾਸ ਦਾ। ਔਰ ਪ੍ਰਵਾਸ ਵੀ ਅਸਲ ਨਛੱਤਰ ਇਹ ਕਹਿਣਾ ਚਾਹੁੰਦਾ ਕਿ ਤੁਹਾਨੂੰ ਆਪਣੀਆਂ ਜੜਾਂ ਵੱਲ ਮੁੜਨਾ ਪਏਗਾ, ਇੱਥੋਂ ਤੁਹਾਨੂੰ ਸਰੋਤ ਤਲਾਸ਼ ਕਰਨੇ ਪੈਣਗੇ ਜੇ ਤੁਸੀਂ ਮਨ ਮਰਜ਼ੀ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ। ਅਸਲ 'ਚ ਨਾਵਲ ਔਰ ਕਮਾਲ ਦੀ ਗੱਲ ਸਰ ਇਹ ਹੈ ਕਿ ਨਾਵਲ ਦਾ ਤੁਸੀਂ ਨਾਂ ਦੇਖੋ, ਜਿਹੜੇ ਬੱਚੇ ਪੰਜਾਬ ਵਿੱਚੋਂ ਛੱਡ ਕੇ ਚਲੇ ਗਏ, ਪ੍ਰਵਾਸ 'ਤੇ ਚਲੇ ਗਏ, ਪ੍ਰਵਾਸ ਉਹਨਾਂ ਨੂੰ ਪ੍ਰਵਾਨ ਨਹੀਂ ਕਰ ਰਿਹਾ। ਕੁਛ ਬੱਚੇ ਪੰਜਾਬ ਵਿੱਚ ਨੇ, ਪੰਜਾਬ ਉਹਨਾਂ ਨੂੰ ਢੋਈ ਨਹੀਂ ਦੇ ਰਿਹਾ। ਤਾਂ ਉਹ ਆਪਣੇ ਆਪ ਨੂੰ ਸਵਾਲ ਕਰਦੇ ਨੇ ਕਿ ਫਿਰ ਸਾਡਾ ਕਿਹੜਾ ਦੇਸ਼ ਹੈ ਜਿਹੜਾ ਸਾਡਾ ਹੈ, ਜਿਹਨੂੰ ਅਸੀਂ ਛੱਡ ਆਏ ਹਾਂ ਉਹ ਸਾਡਾ ਨਹੀਂ ਰਿਹਾ, ਜਿੱਥੇ ਆਏ ਹਾਂ ਉਹ ਸਾਨੂੰ ਅਪਣਾ ਨਹੀਂ ਰਿਹਾ, ਫਿਰ ਸਾਡਾ ਦੇਸ਼ ਕਿਹੜਾ ਹੈ। ਇਹ ਜਿਹੜਾ ਤ੍ਰਿਸ਼ੰਕੂ ਵਾਂਗ ਲਟਕ ਗਈ ਹੈ ਨਾ ਸਾਡੀ ਨੌਜਵਾਨ ਪੀੜ੍ਹੀ, ਇਹਦੇ ਬਾਰੇ ਇਸ ਤੋਂ ਮਾਰਮਿਕ ਰਚਨਾ ਮੈਂ ਸਮਝਦਾ ਸਾਡੇ ਇਹ ਨੇੜੇ ਤੇੜੇ ਇਹਨਾਂ ਸਾਲਾਂ ਦੇ ਵਿੱਚ, ਪਿਛਲੇ 20 ਸਾਲਾਂ ਦੇ ਵਿੱਚ ਇਹੋ ਜਿਹੀ ਮਾਰਮਿਕ ਰਚਨਾ ਸਾਡੇ ਸਾਹਮਣੇ ਨਹੀਂ ਆਈ ਜਿਹੜੀ ਇੱਕ ਬੈਲੈਂਸ ਅਪਰੋਚ ਲੈ ਕੇ ਸਾਡੇ ਸਾਹਮਣੇ ਆਉਂਦੀ ਦੋਵਾਂ ਧਿਰਾਂ ਨੂੰ। ਐਵੇਂ ਨਹੀਂ ਕਿ ਬੰਦੇ ਉੱਥੇ ਚਲੇ ਗਏ ਨੇ ਤੇ ਸ਼ੌਕੀਆ ਚਲੇ ਗਏ ਨੇ, ਉਹਨਾਂ ਦੇ ਕਾਰਨ ਤਲਾਸ਼ ਕਰਦਾ ਜਿਹੜਾ ਨਛੱਤਰ ਹੈ। ਤੋ ਮੈਂ ਸਮਝਦਾ ਇਹੋ ਜਿਹੀਆਂ ਗੱਲਾਂ ਕਰਕੇ ਜਿਹੜਾ ਨਾਵਲ ਹੈ ਉਹ, ਇਹ ਜਿਹੜੀ ਟੈਕਸਟ ਹੈ ਉਹ ਮੁੱਲਵਾਨ ਬਣ ਜਾਂਦੀ, ਕਿਉਂਕਿ ਜਿੰਨਾ ਚਿਰ ਸਮਾਜਿਕ ਸਰੋਕਾਰ ਕਿਸੇ ਟੈਕਸਟ 'ਚ ਨਹੀਂ ਆਉਂਦੇ, ਬਹੁਤ ਹੋ ਗਿਆ ਸਾਡੇ ਕੋਲ ਪਿਆਰ ਮੁਹੱਬਤ, ਬਹੁਤ ਜ਼ਿਆਦਾ ਰੋਣਾ ਟੋਣਾ ਹੋ ਗਿਆ, ਹੁਣ ਤਾਂ ਸਾਨੂੰ ਸਮੇਂ ਨਾਲ ਸਥਿਤੀਆਂ ਦੇ ਨਾਲ ਜਿਹੜਾ ਸਾਡਾ ਅੱਜ ਦਾ ਸੱਚ ਹੈ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ
अपने आप नू रीथिंक करना पड़ेगा कि सानू केड़ा राह चाहिए है, केड़ा राह सानू तलाश करना चाहिए है। जे पर असल विच इस सारे नावल दे विच जिहड़ी उदासीनता मतलब नजर आउंदी है प्रवास दी, उहदे तों असिद्धे रूप विच नछत्तर यह गल कहनी चाहुंदा है, सरकारां नू लानत है, समाज नू प्रश्न है, सोसाइटी नू झंझोड़िया गया है कि तुसी ही अपने अपने स्रोत नहीं पैदा कर सके कि अपने बच्चों नू वो आसमान दे सको जिदे चो उड़ना चाहुंदे, वो जमीन दे सको जिहड़ी जमीन चो फैलना चाहुंदे ने, उहनां नू प्रवास जाके जमीन ते आसमान लभना पै रहा है। ये किड्डी वड्डी त्रासदी है, और ये जिहड़ी त्रासदी है ये कोई छोटी त्रासदी नहीं हैगी, ना ये सुपनिआं विच है, ना ये ख्यालां विच है, ये सच दे रूबरू है, साडे सामने है, और जिहड़ी साडे सामने है ये सानू सुचेत करदी है कि हाले भी डुल्ले बेरां दा कुछ नहीं विगड़िया, हाले भी स्रोत तलाश किए जा सकते ने, ते जे बच्चों नू बाहर भेजना है तां घट तों घट जिहड़ी उत्थे पीढ़ी जली गई है उहनां दी मानसिकता बदलनी पएगी, उहनां नू एक उहनां नू वड्डे दिल दे होना पएगा कि सानू भी उस मुल्क ने प्रवान किया, असीं भी आउण वाले बच्चों नू प्रवान करिए। मैं पहली गल तां जी मैं मुढ़ले रूप च यह कहनी चाहुंदा, होर दोस्तां ने भी गल्लां करनियां ने, मैं आखिर विच इक गल कहनी चाहुंदा कि असल विच इह जिहड़ा विशा है इह कहानी विच कविता विच वार्तक विच सफरनामे विच समा ही नहीं सी सकता, इहनू नावल वर्गा ही एक बहुत परपेख दा पिंडा चाहीदा सी, इह इन्नी वड्डी कैनवस चाहीदी सी, और नछत्तर ने वह कैनवस तलाश की और कैनवस दे रंग भरे, और जेडे रंग भरे वह बड़े स्पष्ट ने, बड़े साफ ने, उंगू वांग नितरे पैन पाठक दा दिल झंझोड़िया जांदा। मैं जो ये नावल पढ़िया मैं सोचा कि जेडे लोग गए ने, जेडे लोग जा रहे ने, या जेडे लोग उत्थे संताप भोग रहे ने, घटो घट उन्हां नूं जरूर यह नावल पढ़ना चाहीदा है, क्योंकि इहो जी टैक्सट जिहड़ी है वह कई तरह के लोगों का भला कर देती है, जिन्हें लोग सुपनिआं च जिउंदे ने या सोचते ने कि शायद प्रवास सब कुछ अच्छा है, सब कुछ अच्छा नहीं हैगा, नछत्तर ने इहदे उत्ते मोहर लाई है। मैं इन्नी गल कह के विश्राम लैना क्योंकि होर दोस्तों ने भी गल्लां करनियां ने, तो बहुत मेहरबानी, बहुत तुसीं मैनूं शामिल कीता, मैनूं इस योग समझिया, मैं तुहाडा सब दा बहुत ऋणी हाँ। बहुत बहुत शुक्रिया कजाक सर, बड़िया ही मोलवान टिप्पणियां, और जिहो जी माइक्रो स्टडी करके तुसी इस नॉवल का जुगत विधान साडे सामने प्रस्तुत किया, सचमुच बेहद लाहेवंद। और इहदे विच कोई शक नहीं, जदों कि मैं अपनी गल की शुरुआत ही इत्थों कीती सी कि साडे जिहड़े गलपकार नछत्तर जी ने यह निरंतर लिखण वाले चो, और निरंतर लिखण वाला किसी आवेश चो नहीं बोलता, उहदे सामने जो सच है उस सच नूं कलमबद्ध करदा है, और कोई भी टैक्सट जिहड़ी हैगी है उस साहित्यक प्रवचन दे विच उदों ही ट्रांसफॉर्म होगी जदों उहदे जिहड़ा वस्तु विधान हैगा वह अगर सामने वाली धिर की गल करदा। तो इस पाठ दीआं कई होर परतां भी ने, जिवें कि असीं प्रवास की गल करदे हां, प्रवास दे नाल इक शब्द होर है जिहदा अकादमिक हलकियां दे विच भी बड़ा वाद विवाद है, डायस्पोरा। असी डायस्पोरा शब्द नूं हमेशा इस करके इस्तेमाल करते हैं कि बिखर गया, उजड़ गया समथिंग, और यह हमेशा यहूदियां दे पल्ले आंदा, पर जदों असी पंजाबी कंटेक्सट यह शब्द देखते हैं तो साडे कोल तीन गल्लां मुढ़ले तौर पर सामने आंदियां ने। शुरू शुरू तो जदों प्रोग्रेसिव मूवमेंट सीगी, साडा जिहड़ा पंजाबी भाईचारा सीगा वह आर्थिक पक्षों या मजबूरी पक्षों बाहरले देशों विच उसने जाना शुरू किया, फिर वह इन्ना को आर्थिक संपन्न हो गया कि शौकिया जाण की तैयारी शुरू हो गई। अज घड़ी तीसरी धेरा पिछले 5 साल जिनी साड़ी क्रीम लेयर जिहड़ी सीगी पनीरी सीगी वह जिनी बाहर गई है, शायद ही पिछले 5 साल का जो डेटा है वह लखां तो भी उपर है। हुण तीसरी जिहड़ी धिर हैगी है कि यह स्टेट वालों धक्के जाण का काम हैगा, कि स्टेट वालों वह सारे आर्थिक वसीले खत्म हो गए जिहड़े सानूं अज की पनीरी नूं नहीं दे सकते। इसे करके तुसीं बड़ी बखूबी गल की कि एडे विशाल सरोकारा नूं नावल वर्गी कैनवस ही चाहिए सी, और नावल की खूबसूरती ही यह है कि हर
ਜਿਹੜੇ ਪੰਜਾਬ ਦੀਆਂ ਸਮੱਸਿਆਵਾਂ ਨੇ ਜਾਂ ਜਿਹੜੀ ਅੱਜ ਦੀ ਨਵੀਂ ਪੀੜ੍ਹੀ ਦੀ ਸਮੱਸਿਆ ਹੈਗੀ ਹੈ, ਉੱਥੇ ਜਾ ਕੇ ਕੀ ਕੁਝ ਫੇਸ ਕਰਨਾ ਪੈ ਰਿਹਾ, ਉਹਨਾਂ ਸਾਰਿਆਂ ਪੱਖਾਂ ਨੂੰ ਇਸ ਢੰਗ ਨਾਲ ਛੂਹਿਆ ਹੈਗਾ ਤਾਂ ਕਿ ਨਾਵਲ ਦਾ ਜਿਹੜੀ ਵਰਤਾਂਤਕਾਰੀ ਹੈ ਉਹਦੀ ਚੂੜ ਮੱਠੀ ਨਾ ਪਵੇ, ਕਹਾਣੀ ਦਾ ਰਿਦਮ ਬਰਕਰਾਰ ਰਵੇ, ਔਰ ਜਿਹੜਾ ਮੈਸੇਜ ਹੈ ਉਹ ਪਾਠਕਾਂ ਨਾਲ ਕਮਿਊਨੀਕੇਟ ਹੋ ਸਕੇ, ਸੰਚਾਰਿਤ ਹੋ ਸਕੇ। ਸੋ ਬਹੁਤ ਬਹੁਤ ਸ਼ੁਕਰੀਆ ਕਜ਼ਾਕ ਸਰ। ਹੁਣ ਮੇਰੀ ਗੁਜ਼ਾਰਿਸ਼ ਹੈ ਡਾਕਟਰ ਮਹਿਲ ਸਿੰਘ ਜੀ, ਡਾਕਟਰ ਮਹਿਲ ਸਿੰਘ ਜੀ ਪ੍ਰਿੰਸੀਪਲ ਖਾਲਸਾ ਕਾਲਜ, ਮੈਂ ਗੁਜ਼ਾਰਿਸ਼ ਕਰਦਾ ਹਾਂ ਕਿ ਉਹ ਵੀ ਆਪਣੀਆਂ ਮੁੱਲਵਾਨ ਟਿੱਪਣੀਆਂ ਇਸ ਨਾਵਲ ਦੇ ਸੰਦਰਭ ਦੇ ਵਿੱਚ ਸਾਡੇ ਨਾਲ ਸਾਂਝੇ ਕਰੇ। ਡਾਕਟਰ ਮਹਿਲ ਸਿੰਘ ਜੀ ਮਤਲਬ ਸਭ ਤੋਂ ਪਹਿਲਾਂ ਇਸ ਨਾਵਲ ਦੀ ਬਣਤਰ ਬਾਰੇ ਗੱਲ ਕਰਾਂਗਾ। ਉਹ ਵੇਖੋ ਉਹ ਪ੍ਰਿਤਪਾਲ ਕਿੱਥੋਂ ਆ ਗਿਆ, ਬੋਲੀ ਸੁੱਟੋ ਕਿੱਦਾਂ ਚੱਲ ਗਈ। ਹਾਂਜੀ, ਪਹਿਲਾਂ ਸਭ ਤੋਂ ਪਹਿਲਾਂ ਮੈਂ ਇਸ ਨਾਵਲ ਦੀ ਬਣਤਰ ਬਾਰੇ ਗੱਲ ਕਰਾਂਗਾ। ਨਛੱਤਰ ਦੇ ਨਾਵਲਾਂ ਦੀ ਇੱਕ ਖੂਬਸੂਰਤੀ ਆ, ਨਛੱਤਰ ਕਿਸੇ ਇੱਕ ਵਿਅਕਤੀ ਆਧਾਰਿਤ ਵਰਤਾਂਤ ਇਹ ਨਛੱਤਰ ਦੇ ਨਾਵਲ ਜਿਵੇਂ ਆਮ ਕਰਕੇ ਸਾਡੇ ਨਾਵਲਾਂ ਦੇ ਵਿੱਚ ਹੁੰਦਾ ਹੈ ਵੀ ਕੁਝ ਪਾਤਰਾਂ ਦੁਆਲੇ ਇੱਕ ਕੇਂਦਰੀ ਪਾਤਰ ਬਣਾ ਲਿਆ, ਉਹਦੇ ਦੁਆਲੇ ਕਹਾਣੀ ਚੱਲਦੀ ਹੈ। ਨਛੱਤਰ ਦੇ ਨਾਵਲਾਂ ਦੀ ਬਣਤਰ ਦੇ ਵਿੱਚ ਕੋਈ ਇੱਕ ਕੇਂਦਰੀ ਪਾਤਰ ਨਹੀਂ, ਪਾਤਰਾਂ ਦੇ ਸਮੂਹ ਨੇ, ਔਰ ਪਾਤਰਾਂ ਦੀ ਵੱਖ ਵੱਖ ਲੇਅਰਾਂ ਵੱਖ ਵੱਖ ਵੰਨਗੀਆਂ ਸਾਡੇ ਸਾਹਮਣੇ ਆਉਂਦੀਆਂ ਨੇ, ਜਿਹਦੇ ਵਿੱਚੋਂ ਸਾਨੂੰ ਇੱਕ ਰੰਗ ਨਹੀਂ ਸਮਾਜ ਦੇ ਸਮੁੱਚੇ ਰੰਗ ਦਾ ਪਤਾ ਲੱਗਦਾ ਹੈ। ਕਿੰਨੇ ਨੌਜਵਾਨ ਪਾਤਰ, ਜੋੜੇ, ਮੁੰਡੇ, ਕੁੜੀਆਂ ਕਿਸ ਕਿਸਮ ਦੀ ਬੈਕਗਰਾਉਂਡ ਚੋਂ ਆਉਂਦੇ, ਕਨੇਡਾ ਜਾਂਦੇ ਆ, ਕੀ ਉਹਨਾਂ ਦੀਆਂ ਇੱਧਰ ਸਮੱਸਿਆਵਾਂ ਸੀ, ਕੀ ਉਹਨਾਂ ਦੀਆਂ ਉੱਧਰ ਸਮੱਸਿਆਵਾਂ ਨੇ। ਵੀ ਨਛੱਤਰ ਵਿਅਕਤੀ ਆਧਾਰਿਤ ਟੈਕਸ ਨਾ ਸਿਰਜਦਾ ਹੋਇਆ ਸਮੂਹ ਭਾਵੀ ਟੈਕਸ ਸਿਰਜਦਾ ਹੈ, ਜਿਹਦੇ ਵਿੱਚੋਂ ਸਾਨੂੰ ਸਮਾਜ ਦਾ ਵੱਡਾ ਸਮੁੱਚ ਸਾਹਮਣੇ ਆਉਂਦਾ ਹੈ। ਦੂਸਰੀ, ਨਛੱਤਰ ਦੇ ਨਾਵਲਾਂ ਦੀ ਬਣਤਰ ਦੀ ਇੱਕ ਖੂਬਸੂਰਤੀ ਇਹ ਆ, ਇਹ ਘਟਨਾਵਾਂ ਦਾ ਕੋਈ ਰਹੱਸ ਨਹੀਂ ਸਿਰਜਦਾ, ਕੋਈ ਕੋਈ ਘਟਨਾ ਕੋਈ ਕਿਸ ਤਰ੍ਹਾਂ ਪਾਤਰ ਪ੍ਰਤੀ ਕੋਈ ਓਹਲਾ ਨਹੀਂ ਰਹਿੰਦਾ, ਸਾਨੂੰ ਇੱਕ ਸਹਿਜ ਭਾਵੀ ਵਰਤਾਂਤ ਦੇ ਵਿੱਚ ਜੋ ਪਾਤਰ ਕਰਦੇ ਜਿਵੇਂ ਵਿਚਰਦੇ ਆ ਉਹਨਾਂ ਦਾ ਸੱਚ ਸਾਹਮਣੇ ਆਉਂਦਾ ਰਹਿੰਦਾ। ਇਹ ਬਣਤਰ ਦੇ ਪੱਖ ਤੋਂ ਇਹਨਾਂ ਦਾ ਨਾਵਲ ਸਾਡੇ ਲਿਖੇ ਜਾ ਰਹੇ ਨਾਵਲ ਤੋਂ ਬਿਲਕੁਲ ਵੱਖਰਾ ਹੈ। ਫਿਰ ਜਿਹੜੀ ਗੱਲ ਮੈਂ ਦੁਹਰਾਵਾਂਗਾ ਨੀ, ਕਜਾਕ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਨਛੱਤਰ ਨੌਜਵਾਨ ਪੀੜ੍ਹੀ ਸਾਡੇ ਪੰਜਾਬੀ ਭਾਈਚਾਰਾ ਕੀ ਉੱਧਰ ਵੱਸ ਗਿਆ ਕਿਤੇ ਕੀ ਇੱਧਰ ਆ, ਇਹਨਾਂ ਦੀ ਫਿਤਰਤ ਦੀ ਗੱਲ ਕਰ ਰਿਹਾ, ਮਨੁੱਖੀ ਸੁਭਾਅ ਦੀ ਫਿਤਰਤ ਦੀ ਗੱਲ ਆ। ਭਾਵੇਂ ਅਸੀਂ ਲੱਖ ਕਹੀ ਜਾਈਏ ਵੀ ਸਾਡੀ ਉੱਧਰਲੀ ਪੀੜ੍ਹੀ ਨੂੰ ਉੱਧਰ ਐਡਜਸਟ ਕਰਨਾ ਪਏਗਾ, ਮਨੁੱਖੀ ਨੇਚਰ ਏਦਾਂ ਮਕੈਨੀਕਲ ਨਹੀਂ ਹੁੰਦੀ,
ਇਹਦੀ ਲੋਕਲਾਈਜੇਸ਼ਨ ਹੋਣ ਤੇ ਇਹਦੀ ਦੂਜੇ ਪਾਸੇ ਸੈੱਟ ਹੋਣ ਤੇ ਇਹਨੂੰ ਇਹਨੇ ਇੱਕ ਪ੍ਰੋਸੈਸ 'ਚ ਵਿਚਰਨਾ ਹੈ। ਉਹ ਪ੍ਰੋਸੈਸ 'ਚ ਵਿਚਰਦਿਆਂ ਇਹਨੂੰ ਸਮੱਸਿਆਵਾਂ ਆਉਣੀਆਂ ਨੇ, ਕੋਈ ਗੱਲਾਂ ਇਹਨੂੰ ਛੱਡਣੀਆਂ ਪੈਣੀਆਂ, ਕੋਈ ਗੱਲਾਂ ਅਪਣਾਉਣੀਆਂ ਪੈਣੀਆਂ। ਪਰ ਇਹ ਸਾਰਾ ਕੁਝ ਇੱਕ ਜਿਹੜਾ ਕਵਨ ਦੇਸ਼ ਆ ਹਮਾਰਾ, ਇਹ ਪੀੜ੍ਹੀਆਂ ਜਦੋਂ ਅਸੀਂ ਪਿੰਡਾਂ ਤੋਂ ਸ਼ਹਿਰ 'ਚ ਆਏ ਤੇ ਉਹ ਸ਼ਹਿਰ ਦੀ ਪੀੜ੍ਹੀ ਕਦੀ ਪਿੰਡ 'ਚ ਸਿਰ ਉਹਦਾ ਫਸਿਆ ਸੀ, ਪੈਰ ਸ਼ਹਿਰ 'ਚ ਆ ਗਏ। ਇਵੇਂ ਹੀ ਇਹ ਬਹੁਤ ਸਾਰੀ ਸਾਡੀ ਪੀੜ੍ਹੀ ਐਸੀ ਆ, ਅਸੀਂ ਸਾਰੇ ਲੋਕ ਹੀ ਏਦਾਂ ਆ। ਸਾਡੇ ਬਜ਼ੁਰਗ ਪਾਕਿਸਤਾਨ ਤੋਂ ਆਏ ਸੀ, ਉਹਨਾਂ ਜਦੋਂ ਗੱਲ ਕਰਨੀ ਆਖਣਾ ਜਦੋਂ ਪਿੰਡ ਛੱਡਿਆ ਸੀ ਪਾਕਿਸਤਾਨ। ਇਹ ਵੀ ਮਨੁੱਖੀ ਸੁਭਾਅ ਚੋਂ ਇਹ ਗੱਲ ਜਾ ਨਹੀਂ ਸਕਦੀ ਕਿ ਜਿੱਥੇ ਤੁਸੀਂ 20-22 ਸਾਲ ਪਲੇ ਹੋਵੋ, ਪੜ੍ਹੇ ਹੋਵੋ, ਉਹ ਪਿਛੋਕੜ ਤੁਹਾਡੇ ਤੁਹਾਡੀਆਂ ਮਾਨਸਿਕਤਾ ਦਾ ਹਿੱਸਾ ਬਣਿਆ ਹੁੰਦਾ। ਦੂਸਰੀ ਗੱਲ ਜਿਹੜੀਆਂ ਜਿਹੜੀ ਨਛੱਤਰ ਨੇ ਇਹਦੇ ਵਿੱਚ ਜਿਹੜਾ ਦਲੇਰ ਸਿੰਘ ਪਾਤਰ ਦੀ ਗੱਲ ਹੋਈ ਵੀ ਸਾਡੇ ਪੰਜਾਬੀ ਸੁਭਾਅ ਵੀ ਕਿਵੇਂ ਸਾਡਾ ਟ੍ਰਾਈਬਲ ਸੁਭਾਅ, ਭਾਵੇਂ ਅਸੀਂ ਕਨੇਡਾ ਚਲ ਜਾਈਏ, ਭਾਵੇਂ ਇੰਗਲੈਂਡ ਚਲ ਜਾਈਏ, ਉਹ ਸਾਡੀ ਖਸਲਤ ਕਿਤੇ ਨਾ ਕਿਤੇ ਉਵੇਂ ਹੀ ਰੜਕਦੀ ਰਹਿੰਦੀ ਆ। ਕਿਵੇਂ ਦਲੇਰ ਸਿੰਘ ਬਾਹਰਲੇ ਆਉਣ ਵਾਲਿਆਂ ਤੇ ਵੀ ਉਹ ਕਿਸ ਤਰ੍ਹਾਂ ਦੀ ਉਹਨਾਂ ਦੀਆਂ ਸਮੱਸਿਆਵਾਂ, ਕਿਵੇਂ ਜਿਹੜਾ ਸੈਮੀਨਾਰ ਲੀਕਦਾ, ਇੱਕ ਧਿਰ ਉਹਨਾਂ ਦੇ ਵਿਰੋਧ 'ਚ ਆ, ਇੱਕ ਧਿਰ ਹੱਕ 'ਚ ਆ। ਇੱਕ ਧਾਰ ਜਾਤ ਤੇ ਧਰਮ ਆਧਾਰਤ ਜ਼ਿਆਦਾ ਗੱਲ ਕਰਦੀ ਹੈ, ਇੱਕ ਆਈਡਿਆਲੋਜੀ ਬੇਸ ਤੇ ਗੱਲ ਕਰਦੀ ਆ। ਪਰ ਕਿਵੇਂ ਸਾਡੇ ਪੰਜਾਬੀਆਂ ਦੇ ਬਹੁਤੇ ਸੈਮੀਨਾਰ ਕਾਵਾਂ ਰੌਲੀ ਬਣ ਜਾਂਦੇ ਆ, ਉਹ 'ਚ ਸੰਵਾਦ ਜਿਹੜਾ ਜਿਹੜੀ ਕਿ ਨਿੱਠ ਕੇ ਰਿੜਕ ਕੇ ਗੱਲ ਨਿਕਲਣੀ ਹੁੰਦੀ ਆ, ਵੀ ਕਿਵੇਂ ਅਸੀਂ ਭਾਵੇਂ ਪੰਜਾਬ 'ਚ ਹੋਈਏ, ਕਿ ਇਹ ਵੀ ਗੱਲ ਸਾਡੇ ਸੁਭਾਅ ਦੀ ਨਛੱਤਰ ਜੀ ਨੇ ਸਾਹਮਣੇ ਲਿਆਂਦੀ ਆ, ਵੀ ਅਸੀਂ ਅਕਲ ਸਮਝ ਦੇ ਮਸਲਿਆਂ ਨੂੰ ਨਜਿੱਠਦੇ ਹੋਏ ਵੀ ਕਿਵੇਂ ਇਮੋਸ਼ਨਲ, ਕਿਵੇਂ ਇੰਡੀਵਿਜੁਅਲ ਹੋ ਜਾਂਦੇ ਹਾਂ, ਤੇ ਕਿਵੇਂ ਓਬਜੈਕਟਿਵ ਨਾ ਹੁੰਦੇ ਹੋਏ ਸਾਡੇ 'ਚ ਭਾਵੁਕਤਾ ਕਿਸ ਤਰ੍ਹਾਂ ਭਾਰੂ ਹੋ ਜਾਂਦੀ ਆ। ਜਿਹੜੀ ਇਹ ਇਹਨਾਂ ਦੇ ਨਾਵਲ ਮੈਂ ਸਾਰੇ ਪੜ੍ਹੇ ਨੇ, ਵੀ ਬਹੁਤ ਵੱਡੀ ਸਮੱਸਿਆ ਪੰਜਾਬ ਪੰਜਾਬ ਨਹੀਂ ਰਿਹਾ, ਪੰਜਾਬ ਦਾ ਪਰਿਵਾਰ ਉਹ ਪਰਿਵਾਰ ਨਹੀਂ ਰਿਹਾ। ਸਾਡੀ ਨਵੀਂ ਪੀੜ੍ਹੀ ਦੀ ਸਮੱਸਿਆ ਜਿਹੜੀ ਇੱਥੇ ਸਾਡਾ ਜਿਹੜਾ ਰਵਾਇਤੀ ਕਿੱਤੇ ਬੰਦ ਹੋ ਗਏ, ਐਗਰੀਕਲਚਰ 'ਚ ਬੁਰੀ ਤਰ੍ਹਾਂ ਦੀ ਖੜੋਤ ਹੋ ਗਈ, ਇੰਡਸਟਰੀ ਬੰਦ, ਪਬਲਿਕ ਸੈਕਟਰ ਬੰਦ, ਤੇ ਪ੍ਰਾਈਵੇਟੇਸ਼ਨ ਦੇ ਵਿੱਚ ਨੌਕਰੀ ਅੱਜ ਹੈ ਕੱਲ੍ਹ ਨਹੀਂ, ਉਹ ਵੀ ਪੰਜਾਬ ਦੇ ਵਿੱਚ ਜੇ ਦੇਖੀਏ ਤੇ ਕਿੰਨਾ ਕਾਰਪੋਰੇਟ ਸੈਕਟਰ ਜਾਂ ਕਿਸ ਤਰ੍ਹਾਂ ਦਾ ਪ੍ਰਾਈਵੇਟ ਸੈਕਟਰ ਆ। ਵੀ ਅਸੀਂ ਐਂ ਲੱਗਦਾ ਵੀ ਪੰਜਾਬ ਜਿਵੇਂ ਮਰ ਰਿਹਾ, ਰੁਜ਼ਗਾਰ ਪੱਖੋਂ, ਵਾਤਾਵਰਨ ਪੱਖੋਂ, ਔਰ ਕਦਰਾਂ ਕੀਮਤਾਂ ਦੇ ਪੱਖ ਤੋਂ। ਔਰ ਇਹ ਬੱਚੇ ਜਦੋਂ ਬਾਹਰ ਜਾਂਦੇ ਨੇ, ਇਹ ਦੇਖੋ ਬਾਹਰ ਜਾ ਕੇ ਤੁਹਾਡੀ ਤੁਹਾਨੂੰ ਕਿਸ ਤਰ੍ਹਾਂ ਦੇ ਰਿਸ਼ਤੇ ਬਣਾਉਣੇ ਆ ਤੁਸੀਂ। ਤੁਸੀਂ ਕੇਵਲ ਰੋਟੀ ਖਾਣ ਲਈ ਤਾਂ ਜਿਉਂਦੇ ਰਹਿ ਨਹੀਂ ਸਕਦੇ, ਕਿਸ ਤਰ੍ਹਾਂ ਤੁਸੀਂ ਉੱਥੇ ਸਮਾਜਿਕ ਤੌਰ ਤੇ ਸੈੱਟ ਹੋਣਾ, ਕਿਸੇ ਆਪਣਾ ਜਿਹੜਾ ਵੈਲਿਊ ਸਿਸਟਮ, ਕਿਸ ਤਰ੍ਹਾਂ ਦਾ ਨਵਾਂ ਵੈਲਿਊ ਸਿਸਟਮ, ਕਿਵੇਂ ਇੱਕ ਸਮੇਂ ਨਾਲ ਉਪਜਣਾ, ਕਿਵੇਂ ਉਹਨੇ ਵੱਡੇ ਹੋਣਾ, ਉਹਦੇ ਵਿੱਚ ਵਿਚਰਦਿਆਂ ਹੋਇਆ ਤੁਸੀਂ ਬਾਹਰ ਕੇਵਲ ਰੁਜ਼ਗਾਰ ਲਈ ਵੀ ਜਾਣਾ ਆ ਜਾਂ ਕੇਵਲ ਰੁਜ਼ਗਾਰ ਲਈ ਨਹੀਂ ਜਾਣਾ, ਤੁਹਾਡਾ ਇੱਕ ਸੋਸ਼ਲ, ਤੁਹਾਡੀ ਇੱਕ ਆਈਡੈਂਟੀ ਤੁਸੀਂ ਕਿਵੇਂ ਬਣਾ ਕੇ ਰੱਖਣੀ ਆ, ਕਿਵੇਂ ਤੁਹਾਡੀ ਇੱਕ ਪਹਿਚਾਣ ਬਣਨੀ ਆ, ਤੁਹਾਡਾ ਪਰਿਵਾਰ ਕਿਵੇਂ ਬਣਨਾ। ਕਿਉਂਕਿ ਬੰਦਾ ਸਮਾਜਿਕ ਜੀਵ ਵੀ ਆ, ਇੱਕ ਫੈਮਿਲੀ ਜੀਵ ਵੀ ਆ, ਇੱਕ ਜਿਵੇਂ ਹੈਸਲੇ ਕਹਿੰਦਾ ਵੀ ਇੱਕ ਗੁੱਟਬੰਦੀ ਪ੍ਰਾਣੀ ਵੀ ਆ, ਇਹ ਗਰੁੱਪਾਂ 'ਚ ਵੀ ਜਿਉਂਦਾ ਹੈ। ਇਹ ਸਾਰਾ ਕੁਝ ਆਪਦੀ ਆਈਡਿਆਲੋਜੀ, ਆਪਦੇ ਸੁਭਾਅ, ਆਪਦੀ ਖਸਲਤ ਮੁਤਾਬਕ ਹਰ ਬੰਦੇ ਨੂੰ ਉਹੋ ਜਿਹੇ ਲੋਕ ਮਿਲ ਜਾਂਦੇ ਆ। ਵੀ ਉੱਥੇ ਸੈੱਟ ਹੋਣ ਦੀਆਂ ਅੱਗੇ ਕਈ ਸ਼ੇਰਸ ਨਛੱਤਰ ਵਿਖਾਉਂਦਾ ਹੈ ਵੀ ਕਿਸ ਤਰ੍ਹਾਂ ਸਾਡੇ ਲੜਕੀਆਂ ਦੇ ਕਿਸ ਤਰ੍ਹਾਂ ਦੇ ਮਾਮਲੇ ਆ, ਸਾਨੂੰ ਇਹ ਵੈਲਿਊ ਸਿਸਟਮ ਉੱਧਰ ਕਿਵੇਂ ਵੀ ਮਤਲਬ ਕਿਸ ਤਰ੍ਹਾਂ ਵੀ ਸਾਡੇ ਨਾਲ ਉਹ ਨਹੀਂ ਨਿਭਦਾ, ਪਰ ਕੇਵਲ ਰਾਤੋ ਰਾਤ ਉੱਧਰਲਾ ਵੈਸਟਰਨ ਜਿਹੜਾ ਸਾਡਾ ਕਲਚਰ ਜਾਂ ਕੰਜ਼ਿਊਮਰ ਕਲਚਰ ਆ ਉਹਦੇ ਮੁਤਾਬਕ ਸਾਡੀ ਦਰਗੁਜ਼ਰ ਵੀ ਨਹੀਂ ਹੋ ਰਹੀ। ਮਤਲਬ ਜਿਹੜੀ ਪੀੜ੍ਹੀ ਸਾਡੀ ਆ, ਇਹ ਜਿਹੜੀ ਨੌਜਵਾਨ ਪੀੜ੍ਹੀ, ਇਹਨਾਂ ਕਦੀ ਸਾਨੂੰ ਜਦੋਂ ਅਸੀਂ ਪੜ੍ਹ ਰਹੇ ਸੀ ਜਾਂ ਇੰਨਾ ਸਾਡਾ ਭਵਿੱਖ ਕਦੀ ਡਰਾਉਣਾ ਨਹੀਂ ਸੀ ਵੀ ਸਾਡਾ ਅੱਗੇ ਕੀ ਬਣੇਗਾ। ਹੁਣ ਇੱਥੇ ਜਿਹੜੀ ਇੱਥੋਂ ਦੌੜ ਜਾਣ ਦੀ ਆਈਲੈਂਡ ਤੇ, ਮਤਲਬ ਜਿਹੜੀ ਸਾਰੀ ਸਟੱਡੀ ਬੇਸ ਤੇ ਬਾਹਰ ਜਾਣ ਦੀ ਗੱਲ ਆ, ਵੀ ਇਹ ਬਹੁਤ ਵੱਡੇ ਸਾਡੇ ਸੱਤਾਧਾਰੀਆਂ ਤੇ ਸਾਡੇ ਪ੍ਰਬੰਧਕਾਂ ਤੇ ਆ
ਵੀ ਕੀ ਸਿਸਟਮ ਕੀ ਤੋਂ ਕੀ ਬਣ ਗਿਆ ਹਰ ਬੰਦਾ ਜਿਵੇਂ ਕਿਵੇਂ ਇੱਥੇ ਸਾਰਾ ਕੁਝ ਦਾ ਤੇ ਲਾਉਣ ਲਈ ਲਾ ਕੇ ਪੰਜਾਬ ਤੋਂ ਭੱਜਣਾ ਚਾਹੁੰਦਾ ਤੇ ਉਹਦੀਆਂ ਅੱਗੇ ਦੁਸ਼ਵਾਰੀਆਂ ਕੀ ਸਮੱਸਿਆਵਾਂ ਕੀ ਨੇ ਇੰਨੇ ਸਹਿਜ ਭਾਵੀ ਤਰੀਕੇ ਨਾਲ ਜਿਸ ਤਰ੍ਹਾਂ ਨਛੱਤਰ ਨੇ ਚਿਤਰਿਆ ਇਹ ਇੱਕ ਅੱਜ ਦਾ ਬਹੁਤ ਵੱਡਾ ਕਰੰਟ ਇਸ਼ੂ ਆ ਬਹੁਤ ਵੱਡਾ ਮਸਲਾ ਆ ਹੋਰ ਵੀ ਮਸਲੇ ਪਹਿਲਾਂ ਵੀ ਨਾਵਲਾਂ ਦੇ ਵਿੱਚ ਇਹਨਾਂ ਨੇ ਲਿਆਂਦੇ ਆ ਪਰ ਇਹ ਜਿਹੜੀ ਸਾਡੀ ਅਜੋਕੀ ਪੀੜ੍ਹੀ ਜਿਹੜੀ ਆ ਨਾ ਇਹ ਜਿਹੜੀ ਮਤਲਬ ਇੱਕ ਕਿਸਮ ਦਾ ਜਿਵੇਂ ਇਹਨਾਂ ਦਾ ਬਚਪਨ ਜਵਾਨੀ ਕਿਸ ਸਟਰਗਲ ਚ ਗਵਾਚ ਰਿਹਾ ਕਿਸ ਸਟਰਗਲ ਦੇ ਵਿੱਚੋਂ ਇਹ ਗੁਜ਼ਰ ਰਹੇ ਨੇ ਇਹ ਬਹੁਤ ਵੱਡਾ ਮਸਲਾ ਆ ਇਹਨਾਂ ਦਾ ਔਰ ਇਹ ਕਿਸ ਤਰ੍ਹਾਂ ਸਾਡੇ ਆਪਣੇ ਹੀ ਉੱਧਰ ਆਪਣਿਆਂ ਦਾ ਹੀ ਵਿਰੋਧ ਕਰ ਰਿਹਾ ਹੈਰਾਨਗੀ ਦੀ ਗੱਲ ਜਿਵੇਂ ਟ੍ਰੇਨ ਤੇ ਜਿਹੜਾ ਸਟੇਸ਼ਨ ਪਲੇਟਫਾਰਮ ਤੇ ਕੜਾ ਉਹਦੀ ਜਿਵੇਂ ਕਿਵੇਂ ਕੋਸ਼ਿਸ਼ ਹੁੰਦੀ ਆ ਵੀ ਟ੍ਰੇਨ ਆਈ ਵਿੱਚ ਘੁਸ ਜਾਓ ਤੇ ਜਿਹੜੇ ਟ੍ਰੇਨ ਚ ਚੜੇ ਉਹ ਬਾਰੀ ਅੱਗੇ ਖੜੇ ਨੇ ਵੀ ਕੋਈ ਹੋਰ ਨਾ ਘੁਸਰ ਜੇ ਹੁਣ ਬਹੁਤੇ ਸਾਡੇ ਪੰਜਾਬੀ ਉੱਥੇ ਹੋਰ ਇਸ ਤਰ੍ਹਾਂ ਬੈਠੇ ਆ ਵੀ ਇਹ ਬਾਹਰਲੇ ਜਿਹੜੇ ਪੰਜਾਬ ਤੋਂ ਇੰਡੀਆ ਤੋਂ ਆ ਰਹੇ ਆ ਪਤਾ ਨੀ ਸਾਡੇ ਬੱਚਿਆਂ ਦੀਆਂ ਜੌਬ ਨੀ ਮਿਲ ਗਈਆਂ ਉਸ ਤਰ੍ਹਾਂ ਜਾਂ ਇਸ ਤਰ੍ਹਾਂ ਦੇ ਕਿਸ ਤਰ੍ਹਾਂ ਮਤਲਬ ਵਿਚਰ ਰਹੇ ਆਪਣੇ ਆਪਣਿਆਂ ਦਾ ਹੀ ਰਾਹ ਰੋਕਣ ਦੀ ਕੋਸ਼ਿਸ਼ ਕਰ ਰਹੇ ਆ ਭਾਵੇਂ ਕਿ ਉਹਨਾਂ ਨੂੰ ਸਫਲਤਾ ਕਿੰਨੀ ਕੁ ਹੋਣੀ ਕਿੰਨੀ ਕੁ ਨਹੀਂ ਵੀ ਦੂਜੀ ਧਿਰ ਵੀ ਜਿਹੜੀ ਵੈਲਕਮ ਕਰ ਰਹੀ ਆ ਜਿਹੜੀ ਵੀ ਮਤਲਬ ਵੀ ਇਹ ਜਿਹੜਾ ਪ੍ਰਵਾਸ ਆ ਜਿਹੜੀ ਸਟਰਗਲ ਬੰਦੇ ਦੀ ਚੱਲਦੀ ਰਹਿੰਦੀ ਆ ਮਤਲਬ ਭਾਵੇਂ ਅਸੀਂ ਪਾਕਿਸਤਾਨ ਤੋਂ ਜਿੜ ਕੇ ਆਏ ਪਿੰਡਾਂ ਤੋਂ ਸ਼ਹਿਰਾਂ ਚ ਆ ਗਏ ਸ਼ਹਿਰਾਂ ਤੋਂ ਕੋਈ ਦੂਜੀਆਂ ਸਟੇਟਾਂ ਚ ਚਲ ਗਿਆ ਚੰਗੇ ਫਿਊਚਰ ਲਈ ਵੀ ਜਾਂਦੇ ਆ ਮਜਬੂਰੀ ਚ ਵੀ ਜਾਂਦੇ ਆ ਹੁਣ ਪੰਜਾਬ ਦੇ ਵਿੱਚ ਜੇ ਇੱਕ ਤਾਂ ਨੌਕਰੀ ਜਾਂ ਰੁਜ਼ਗਾਰ ਦਾ ਮਸਲਾ ਬਣ ਗਿਆ ਜਿਹੜਾ ਇੱਥੇ ਖਾਂਦਾ ਪੀਂਦਾ ਉਹ ਵੀ ਭਵਿੱਖ ਦੇ ਡਰ ਤੋਂ ਇੱਥੇ ਦੌੜਨਾ ਇੱਥੋਂ ਦੌੜ ਜਾਣਾ ਚਾਹੁੰਦਾ ਸਾਡਾ ਪੰਜਾਬ ਦਾ ਜਿਹੜਾ ਜਿੱਧਰ ਧਿਆਨ ਦਵਾਇਆ ਸਾਡੇ ਨਾਵਲਕਾਰ ਨੇ ਵੀ ਪੰਜਾਬ ਦਾ ਫਿਊਚਰ ਬਹੁਤ ਡਰਾਉਣਾ ਆ ਨਾ ਪੰਜਾਬ ਨੈਚੁਰਲ ਸੋਰਸਿਸ ਪੱਖੋਂ ਹੋ ਰਿਹਾ ਨਾ ਇੱਥੇ ਰੋਟੀ ਰੋਜ਼ੀ ਦਾ ਮਸਲੇ ਦਾ ਹੱਲ ਹੋਣ ਦਾ ਕੋਈ ਨੌਜਵਾਨ ਪੀੜ੍ਹੀ ਨੂੰ ਮਤਲਬ ਕਾਲਜਾਂ ਸਕੂਲਾਂ 'ਚ ਇੱਕ ਟਾਈਮ ਗਵਾਉਣ ਤੋਂ ਸਵਾ ਜਿਵੇਂ ਬੱਚਿਆਂ ਨੂੰ ਕੁਝ ਨਜ਼ਰ ਨਹੀਂ ਆਉਂਦਾ ਸਾਡੇ ਕਿਵੇਂ ਇਹਦੇ ਨਾਲ ਅੱਗੇ ਕੀ ਪ੍ਰੋਬਲਮ ਨੇ ਸਾਡੇ ਇੱਥੋਂ ਦੇ ਵਿੱਦਿਅਕ ਅਦਾਰੇ ਜਿਵੇਂ ਖਾਲੀ ਹੋ ਰਹੇ ਆ ਕਿਵੇਂ ਇਸ ਤਰ੍ਹਾਂ ਦੀਆਂ ਇੱਥੋਂ ਬੱਚਿਆਂ ਦੇ ਜਾਣ ਨਾਲ ਇੱਧਰ ਜਿਹੜੀਆਂ ਜੌਬ ਹੈ ਵੀ ਨੇ ਉਹਨਾਂ ਦੀ ਵੀ ਇੱਕ ਬਹੁਤ ਵੱਡਾ ਕ੍ਰਾਈਸਿਸ ਪੈਦਾ ਹੋ ਗਿਆ ਮਤਲਬ ਇਹ ਇਸ ਤਰ੍ਹਾਂ ਦੀ ਜਿਵੇਂ ਚਾਦਰ ਆ ਇਹ ਐਸਾ ਨਰੇਸ਼ਨ ਆ ਐਸਾ ਵਰਤਾਂਤ ਆ ਇਸ ਚਾਦਰ ਦੇ ਵਿੱਚ ਇੰਨੇ ਰੰਗ ਬਣੇ ਹੋਏ ਆ ਇੰਨੇ ਸ਼ੇਡ ਬਣੇ ਹੋਏ ਆ ਵੀ ਤੁਸੀਂ ਨਛੱਤਰ ਕਹਿਰਾ ਸੱਚ ਨਹੀਂ ਪੇਸ਼ ਕਰ ਰਿਹਾ ਤੁਹਾਡੇ ਤੁਹਾਨੂੰ ਸਮਾਜ ਦੀਆਂ ਸਾਰੀਆਂ ਸ਼ੇਡਸ ਵਿਖਾ ਰਿਹਾ ਵੀ ਪੰਜਾਬ ਕਿੱਧਰੋਂ ਕਿੱਧਰੋਂ ਗਰਕ ਰਿਹਾ ਔਰ ਮਤਲਬ ਕੀ ਉਹ ਹਕੂਮਤਾਂ ਨੂੰ ਬਹੁਤ ਵੱਡਾ ਮਿਹਣਾ ਬਹੁਤ ਵੱਡਾ ਚੈਲੰਜ ਆ ਵੀ ਜਿਹੜੇ ਆਪਦੇ ਆਉਣ ਵਾਲੇ ਫਿਊਚਰ ਨੂੰ ਪੀੜ੍ਹੀਆਂ ਨੂੰ ਨਹੀਂ ਸੰਭਾਲ ਸਕਦੀਆਂ ਜਿਹੜਾ ਉਹਨਾਂ ਨੂੰ ਤੇ ਉਹਨਾਂ ਉਸ ਖਿੱਤੇ ਦਾ ਪੋਲੀਟੀਕਲੀ ਕੀ ਬਣੇਗਾ ਉਹਦਾ ਇਕਨੋਮਿਕਲੀ ਕੀ ਬਣੇਗਾ ਔਰ ਉਸ ਕਮਿਊਨਿਟੀ ਦਾ ਵੈਸੇ ਇੱਕ ਆਇਡੈਂਟੀ ਕ੍ਰਾਈਸਿਸ ਪੱਖੋਂ ਕੀ ਬਣੇਗਾ ਜਿਸ ਤਰ੍ਹਾਂ ਸਾਡੀ ਸਾਰੀ ਇਹ ਨਵੀਂ ਪੀੜ੍ਹੀ ਬਾਹਰ ਜਾ ਰਹੀ ਆ ਇਹ ਸਾਡੇ ਬਹੁਤ ਮੈਂ ਮੁਬਾਰਕਬਾਦ ਦੇਣਾ ਕਿਤੇ ਲਿਖਿਆ ਵੀ ਸੀ ਵੀ ਨਛੱਤਰ ਜੀ ਨੇ ਜਿਸ ਤਰ੍ਹਾਂ ਇੱਕ ਸਹਿਜ ਭਾਵੀ ਸਮੂਹ ਭਾਵੀ ਤਸਵੀਰ ਸਾਡੇ ਸਾਹਮਣੇ ਰੱਖੀ ਆ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਬਹੁਤ ਜ਼ਰੂਰੀ ਮੁੱਦਾ ਆ ਜਿਹਦੇ 'ਤੇ ਸਾਨੂੰ ਸਾਰੇ ਚਿੰਤਨਸ਼ੀਲ ਪ੍ਰਾਣੀਆਂ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਹੈ ਕਿ ਜੇ ਇੱਥੋਂ ਇਹ ਕੋਈ ਸੱਚ ਵੱਡਾ ਹੋ ਗਿਆ ਤੇ ਦੱਸੋ ਇਸ ਕੀ ਬਣੇਗਾ ਸਾਨੂੰ ਅੱਜ ਸੋਚਣਾ ਬਣਦਾ ਆ ਵੀ ਕਿਹੜਾ ਪੰਜਾਬ ਕਿਹੜੀ ਵੰਡ ਹੋਈ ਪੰਜਾਬ ਦੀ ਹਰਿਆਣਾ ਕਿਸੇ ਮੰਗਿਆ ਨਾ ਅਸੀਂ ਦੇਤਾ ਹਿਮਾਚਲ ਕਿਸੇ ਮੰਗਿਆ ਨਾ ਦੇਤਾ ਇੰਡਸਟਰੀ ਸਾਰੀ ਕਿਤੇ ਹਿਮਾਚਲ ਚਲ ਗਈ ਕਿਤੇ ਹਰਿਆਣਾ ਦਿੱਲੀ ਨਾਲ ਰਲ ਗਿਆ ਤੇ ਪੰਜਾਬ ਪੰਜਾਬੀ ਢਾਈ ਦਰਿਆਵਾਂ ਦੀ ਰਹਿ ਗਈ ਤੇ ਇਹਦੇ ਚੋਂ ਅੱਜ ਜੋ ਵਾਪਰ ਰਿਹਾ ਹੈ ਇਹ 1966 ਤੋਂ ਬਾਅਦ ਦੀ ਜਿਹੜੀ ਡਿਵੈਲਪਮੈਂਟ ਆ ਐ ਲੱਗਦਾ ਇਹਨੇ ਇਸ ਤਰ੍ਹਾਂ ਹੀ ਵਾਪਰਨਾ ਸੀ ਵੀ ਸਾਡੀਆਂ ਜਿਹੜੀਆਂ ਮਤਲਬ ਪੰਜਾਬ ਨੂੰ ਜਿਵੇਂ ਅਸੀਂ ਪੋਲੀਟੀਕਲ ਐਂਗਲ ਤੋਂ ਲਿਖਣਾ ਸੀ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਜਿਵੇਂ ਨਵਾਂ ਦੂਜਾ ਪੜਾਅ ਸੀ ਸਾਡਾ ਜਿਹੜਾ ਡਾਇਵਰਸੀਫਿਕੇਸ਼ਨ ਦਾ ਐਗਰੋ ਬੇਸਡ ਇੰਡਸਟਰੀ ਦਾ ਸਵਾਲ ਇਹ ਪੈਦਾ ਹੁੰਦਾ ਵੀ ਕਿਉਂ ਨਹੀਂ ਉੱਧਰ ਧਿਆਨ ਦਿੱਤਾ ਗਿਆ ਕਿਉਂ ਸਾਡੀ ਟ੍ਰੈਡੀਸ਼ਨਲ ਵੀ ਮਰ ਗਈ ਨਵਾਂ ਕੁਝ ਪੈਦਾ ਨਹੀਂ ਹੋ ਰਿਹਾ ਕਦੀ ਕਿਸੇ ਖਿੱਤੇ ਤੇ
ਇੰਨੀ ਸਾੜ ਸਤੀ ਨਹੀਂ ਆਈ ਜਿੰਨੀ ਸਾਡੇ ਖਿੱਤੇ ਤੇ ਸਾੜ ਸਤੀ ਆਈ ਆ। ਇਹ ਨਾਵਲ ਹਰ ਸਾਡੇ ਪੰਜਾਬੀ ਨੂੰ ਪੜ੍ਹਨਾ ਚਾਹੀਦਾ। ਮੈਂ ਇਹਦੀ ਇਹਨੂੰ ਕਲਾਤਮਕ ਪੱਧਰ ਤੇ ਔਰ ਵਿਸ਼ੇ ਦੇ ਪੱਧਰ ਤੇ ਇਹ ਇੱਕ ਬਹੁਤ ਪੁਖਤਾ ਰਚਨਾ ਆ ਔਰ ਵਿਲੱਖਣ ਰਚਨਾ ਹੈ ਔਰ ਇਹ ਪੰਜਾਬੀ ਨਾਵਲ ਦੇ ਵਿੱਚ ਇੱਕ ਇਹਦਾ ਆਪਣਾ ਇਤਿਹਾਸ ਬਣੇਗਾ। ਮੈਂ ਹੋਰ ਅੱਗੇ ਗੱਲ ਵਧੇਗੀ ਫਿਰ ਦਾਖਲ ਹੋਵਾਂਗਾ ਤੇ ਮੈਂ ਇੰਨੀਆਂ ਕਈ ਗੱਲਾਂ ਨਾਲ ਮੇਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਸ਼ੁਕਰੀਆ ਮਹਾਂ ਸਿੰਘ ਜੀ। ਬਹੁਤ ਹੀ ਬਾਖੂਬੀ ਇਹੋ ਜਿਹੀ ਤੁਸੀਂ ਚਿੰਤਾ ਵਿਅਕਤ ਕੀਤੀ ਹੈ ਇਸ ਨਾਵਲ ਨੂੰ ਪੜ੍ਹਨ ਤੋਂ ਬਾਅਦ ਕਿ ਵਾਕਈ ਹੀ ਬਹੁਤ ਵੱਡੀ ਕੈਨਵਸ ਹੈ ਔਰ ਇਸ ਕੈਨਵਸ ਤੇ ਬਹੁਤ ਤੁਸੀਂ ਤਿੰਨ ਚਾਰ ਨੁਕਤੇ ਬੜੇ ਅੱਛੇ ਛੂਹੇ ਕਿ ਮਰ ਰਿਹਾ ਪੰਜਾਬ। ਔਰ ਇੱਕ ਵੇਲਾ ਉਹ ਸੀ ਜਦੋਂ ਪ੍ਰੋਫੈਸਰ ਪੂਰਨ ਸਿੰਘ ਜੀ ਲਿਖਦੇ ਨੇ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਹੁਣ ਸਮੱਸਿਆ ਕਿ ਚਾਹੇ ਸਾਡਾ ਐਗਰੀਕਲਚਰ ਸੈਕਟਰ ਚਾਹੇ ਸਾਡਾ ਪ੍ਰਾਈਵੇਟ ਸੈਕਟਰ ਜਾਂ ਜਿਹੜੇ ਵੀ ਸਾਡੇ ਇੰਸਟੀਟਿਊਸ਼ਨ ਬਚੇ ਹੋਏ ਨੇ ਉਹਨਾਂ ਦਾ ਭਵਿੱਖ ਵੀ ਕਿੰਨੀ ਦੇਰ ਤੱਕ ਟਿਕਾ ਰਿਹਾ ਕਿਉਂਕਿ ਸਾਡੀ ਜਿਹੜੀ ਅੱਜ ਦੀ ਟੀਮ ਹੈਗੀ ਹੈ ਉਹ ਬਾਹਰ ਜਾ ਚੁੱਕੀ ਹੈ ਔਰ ਸਭ ਤੋਂ ਵੱਡਾ ਜਿਹੜਾ ਹੁਣ ਫੇਸ ਕਰੋਨਾ ਦੇ ਟਾਈਮ ਤੇ ਹੋਇਆ ਔਰ ਵੱਡਾ ਫੇਸ ਜਿਹੜੇ ਸਾਡੇ ਹੁਣ ਦੇ ਪੰਜਾਬ ਦੇ ਵਿੱਚ ਜਿਹੜੇ ਕਾਲਜ ਬਚ ਚੁੱਕੇ ਨੇ ਉਹਨਾਂ ਵਿੱਚ ਜਿਹੜੇ ਬੱਚੇ ਗ੍ਰੈਜੂਏਸ਼ਨ ਕਰ ਰਹੇ ਨੇ ਉਹਨਾਂ ਦਾ ਹਾਲ ਇਹ ਹੈਗਾ ਕਿ ਇੱਕ ਪਾਸੇ ਤਾਂ ਜ਼ੋਮੈਟੋ ਸਵੀਗੀ ਦਾ ਵੀ ਕੰਮ ਕਰ ਰਹੇ ਨੇ ਹਫਤੇ ਚ ਇੱਕ ਜਾਂ ਦੋ ਦਿਨ ਟੀਚਰਸ ਕੋਲੋਂ ਪਰਮਿਸ਼ਨ ਲੈ ਕੇ ਕਿ ਸਾਡੀ ਅਟੈਂਡੈਂਸ ਪੂਰੀ ਕਰ ਦਿਓ ਵੀ ਇੱਕ ਤਰ੍ਹਾਂ ਦਾ ਜੋ ਅਸੀਂ ਗਿਆਨ ਪ੍ਰਬੰਧ ਸਿਰਜਣਾ ਸੀ ਨਾ ਅਸੀਂ ਉਹਨਾਂ ਨੂੰ ਗਿਆਨ ਪ੍ਰਬੰਧ ਵਿੱਚ ਢਾਲ ਸਕੇ ਨਾ ਅਸੀਂ ਉਹਨਾਂ ਨੂੰ ਇੱਕ ਨਵੇਂ ਨਰੇ ਅਨੁਸ਼ਾਸਨ ਦੇ ਵਿੱਚ ਢਾਲ ਸਕੇ ਔਰ ਇਹ ਵੀ ਗੱਲ ਓਨੀ ਕੀ ਸੱਚ ਹੈ ਕਿ ਅੱਜ ਤੋਂ 5 ਜਾਂ 6 ਸਾਲ ਪਹਿਲਾਂ ਉੜਦਾ ਪੰਜਾਬ ਮੂਵੀ ਆਈ ਸੀ ਵੱਖ ਵੱਖ ਸਿਆਸੀ ਧਿਰਾਂ ਨੇ ਇਸ ਗੱਲ ਤੋਂ ਮੁਨਕਰ ਹੋਣਾ ਬੰਦ ਕਰਤਾ ਕਿ ਪੰਜਾਬ 'ਚ ਨਸ਼ਾ ਨਹੀਂ ਵਿਕਦਾ ਸਵਾਲ ਇਹ ਬਣਦਾ ਕਿ ਜਦੋਂ ਅਸੀਂ ਪਿਛਲੇ ਜ਼ਿਆਦਾ ਪਿਛਲਾ ਡਾਟਾ ਚੱਕੀਏ ਨਾ ਤੁਸੀਂ ਤਾਂ 1966 ਦੀ ਗੱਲ ਕਰ ਰਹੇ ਹੋ ਮੈਂ ਕਹਿੰਦਾ ਕਿ ਅਗਰ ਅਸੀਂ 2000 ਤੋਂ ਵੀ ਗੱਲ ਕਰੀਏ ਪਿਛਲੇ 21 ਸਾਲਾਂ ਦੇ ਵਿੱਚ ਅਸੀਂ ਕਿੰਨਾ ਕੁੱਝ ਨਵਾਂ ਬਣਾ ਲਿਆ ਔਰ ਜਿਹੜੀ ਸਟੇਟ ਕੋਲ ਇੰਨੇ ਵਧੀਆ ਨੈਚੁਰਲ ਰਿਸੋਰਸਿਸ ਸੀਗੇ ਅਸੀਂ ਉਹਨਾਂ ਦਾ ਫਾਇਦਾ ਨਹੀਂ ਚੱਕ ਸਕੇ ਔਰ ਨਿਰਸੰਦੇਹ ਇਸ ਵਿਸ਼ਾਲ ਕੈਨਵਸ ਦੇ ਵਿੱਚ ਇਸ ਵਿਸ਼ਾਲ ਨੈਰੇਟਿਵ ਦੇ ਵਿੱਚ ਨਛੱਤਰ ਜੀ ਨੇ ਜਿੰਨੀ ਬਾਖੂਬੀ ਦੇ ਨਾਲ ਸਮੇਂ ਦੀ ਕਦਰ ਨੂੰ ਦੇਖਦਿਆਂ ਹੋਇਆ ਜੋ ਸੱਤਾ ਦੀ ਹਿੱਕ ਤੇ ਟਿਕਾਉਣ ਦੇ ਲਈ ਉਹਨੂੰ ਨੌਕ ਕੀਤਾ ਹੈਗਾ ਮੈਨੂੰ ਲੱਗਦਾ ਹੈਗਾ ਕਿ ਇਹ ਨੋਵਲ ਉਸ ਪਾਠਕ ਵਰਗ ਨੂੰ ਤਾਂ ਪੜ੍ਹਨਾ ਹੀ ਚਾਹੀਦਾ ਹੈ ਮੈਨੂੰ ਲੱਗਦਾ ਹੈ ਕਿ ਉਹ ਨੌਜਵਾਨ ਪੀੜ੍ਹੀ ਜਿਹੜੀ ਅਜੇ ਵੀ ਇਸ ਹਰਕਤ ਦੇ ਵਿੱਚ ਹੈ ਕਿ ਮੇਰਾ ਭਵਿੱਖ ਬਾਹਰ ਹੀ ਸੁਖਾਲਾ ਪਰ ਦੂਸਰੇ ਪਾਸੇ ਜਿਹੜੀਆਂ ਸਾਡੀਆਂ ਸਟੇਟ ਵਿੱਚ ਸੱਤਾ ਦੇ ਹੈ ਉਸ ਨੂੰ ਵੀ ਇਸ ਗੱਲ ਦੀ ਸਮਝ ਲੈਣੀ ਚਾਹੀਦੀ ਹੈਗੀ ਹੈ ਕਿ ਜੇਕਰ ਤੁਸੀਂ ਪਨੀਰੀ ਨੂੰ ਬਾਹਰ ਭੇਜਣ ਤੋਂ ਰੋਕਣਾ ਤਾਂ ਤੁਹਾਨੂੰ ਸੋਰਸਿਸ ਪੈਦਾ ਕਰਨੇ ਪੈਣਗੇ ਉਹ ਸੋਰਸਿਸ ਖੇਤੀ ਪੱਖੋਂ ਵੀ ਹੋ ਸਕਦੇ ਆ ਉਹ ਸੋਰਸਿਸ ਅਕਾਦਮਿਕ ਪੱਖੋਂ ਵੀ ਹੋ ਸਕਦੇ ਆ ਔਰ 95 ਤੋਂ ਬਾਅਦ ਪੰਜਾਬ ਦਾ ਜੋ ਇਨਫਰਾਸਟ੍ਰਕਚਰ ਹੈ ਜੇ ਮੈਂ ਥੋੜੀ ਜਿਹੀ ਇਸ ਨੋਵਲ ਦੇ ਹਵਾਲੇ ਨਾਲ ਗੱਲ ਕਰਾਂ ਪੰਜਾਬ ਦੇ ਵਿੱਚ 95 ਤੋਂ ਬਾਅਦ ਜਿਹੜੀ ਵੀ ਭਰਤੀ ਹੋ ਰਹੀ ਹੈ ਉਹ ਹੈ 21,600 ਉਹਦੇ ਵਿੱਚੋਂ ਵੀ ਸਰਕਾਰ 200 ਰੁਪਇਆ ਪੰਜਾਬ ਵੈਲਫੇਅਰ ਫੰਡ ਤੇ ਕੱਟ ਕੇ 21,400 ਰੁਪਇਆ ਇੱਕ ਪੜ੍ਹੇ ਲਿਖੇ ਬੰਦੇ ਨੂੰ ਦਿੰਦੀ ਆ ਹੁਣ ਇੱਥੇ ਕਨਫਲਿਕਟ ਕੀ ਹੈਗਾ ਜਿਸ ਮੁੰਡੇ ਨੇ MA MPhil BEd PhD ਕਰਕੇ 35 ਤੋਂ 36 ਸਾਲ ਗਵਾ ਦਿੱਤੇ ਉਸ ਨੂੰ ਕਿਹਾ ਜਾਂਦਾ ਕਿ ਪਹਿਲਾਂ 3 ਸਾਲ ਤੁਸੀਂ 21,400 ਤੇ ਕੰਮ ਕਰੋ ਹੁਣ ਜਿਹਦੇ ਇਹਦੇ ਹੋਰ ਗਹਿਰੇ ਰੂਟਸ ਦੇਖਣੇ ਚਾਹੀਏ ਆਪਾਂ ਦੇਖਣੇ ਹੋਣ ਤੇ ਇੱਕ ਸਿੱਧੀ ਜਿਹੀ ਗੱਲ ਆਉਂਦੀ ਹੈ ਕਿ ਸੱਤਾ ਵੱਲੋਂ ਨਸਬੰਦੀ ਕਰਨ ਦਾ ਬਹੁਤ ਹੀ ਬਿਹਤਰੀਨ ਉਪਰਾਲਾ ਹੈਗਾ 21,400 ਦਿਓ ਨਾ ਤਾਂ ਉਸ ਬੰਦੇ ਦਾ ਵਿਆਹ ਹੋਵੇ ਨਾ ਉਹ ਘਰ ਵਸਾਵੇ ਸਰਵਾਈਵ ਕਰਦੇ ਮਰ ਜਾਵੇ ਇਹੀ ਅਸੀਂ ਚਾਹੁੰਦੇ ਹੈਗੇ ਇਹ ਇੱਕ ਬੇਸਿਕ ਚੀਜ਼ ਜਿਹੜੀ ਮੈਂ ਤੁਹਾਨੂੰ ਸਾਂਝੀ ਕਰ ਅੱਜ ਪੰਜਾਬ ਦਾ ਕ੍ਰਾਈਸਿਸ ਹੈ ਬਾਹਰ ਕਿਉਂ ਨਹੀਂ ਜਾਊਗਾ ਅੱਛਾ ਉਹੀ ਬਾਹਰ ਜਾਊਗਾ ਜਿਹਨਾਂ ਦੇ ਮਾਂ ਬਾਪ ਕੋਲ ਚੰਗੀਆਂ ਜ਼ਮੀਨਾਂ ਨੇ ਜ਼ਮੀਨਾਂ ਵੇਚ ਕੇ ਆਈਲੈਟਸ ਕਲੀਅਰ ਕਰਾ ਕੇ ਜਾਂ ਜਿਹਨਾਂ ਦੇ ਬਾਹਰ ਰਿਸ਼ਤੇਦਾਰ ਪਹਿਲਾਂ ਤੋਂ ਵਸੇ ਹੋਏ ਨੇ ਉਹਨਾਂ ਦਾ ਸਹਾਰਾ ਲੈ ਕੇ ਪਨੀਰੀ ਬਾਹਰ ਜਾਊਗੀ ਲੇਕਿਨ ਜਿਹੜੀ ਆਰਥਿਕ ਪੱਖੋਂ ਮਾੜੀ ਹਾਲਤ ਦੇ ਵਿੱਚ ਪਨੀਰੀ ਹੈਗੀ ਹੈ ਉਹਦੇ ਪੱਲੇ ਕੀ ਬਜੂਗਾ ਉਹਦੇ ਪੱਲੇ ਫਿਰ ਜਿਹੜੀ ਸਾਡੀ ਦੂਜੀ ਧਿਰ ਤਿਆਰ ਕਰਦੀ ਆ ਪੋਲੀਟੀਸ਼ੀਅਨ ਗੈਂਗਸਟਰ ਵਗੈਰਾ ਉਹ ਉਹੀ ਮਾਰਕੀਟ ਦੇ ਬੱਚੇ ਨੇ ਕਿਉਂਕਿ ਉਹਨਾਂ ਕੋਲ ਕੋਈ ਸੋਰਸ ਹੀ ਨਹੀਂ ਹੈਗਾ ਸੋ ਮੈਨੂੰ ਲੱਗਦਾ ਕਿ ਸਹੀ ਸਮਝਦੇ ਇਹ ਕਰਾਰੀ ਸੱਟ ਹੈ ਇਸ ਨਾਵਲ ਦੀ ਔਰ ਇਸ ਨਾਵਲ ਦੇ ਵਿੱਚ ਜਿਹੋ ਜਿਹੇ ਮਲਟੀਪਲ ਡਿਸਕੋਰਸ ਸਾਹਮਣੇ ਆਏ ਨੇ ਵਸਤੂ ਪੱਖੋਂ ਵੀ ਬਣਤਰ ਪੱਖੋਂ ਵੀ ਰੂਪ ਪੱਖੋਂ ਵੀ ਤੇ ਵਿਧਾ ਦਾ ਜਿਹੜਾ ਇੱਕ ਮੀਟਰ ਹੈ ਜਿਹੜਾ ਸਹਿ ਸੁਭਾਵੀ ਸੰਚਾਰ ਦੇ ਮਾਧਿਅਮ ਰਾਹੀਂ
ਬੰਦੇ ਦੇ ਅੰਦਰ ਸਵਾਲ ਪੈਦਾ ਕਰਦਾ, ਹਾਂ ਯਾਰ ਮੈਂ ਕਿਹੋ ਜਿਹੇ ਸਮਾਜ ਚ ਜੀ ਰਿਹਾ, ਮੇਰਾ ਦੇਸ਼ ਹੈ ਕਿਹੜਾ। ਜਿਵੇਂ ਕਿ ਕਜ਼ਾਕ ਹੋਣੇ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਇੱਥੋਂ ਵਾਲੇ ਮੈਨੂੰ ਸਵੀਕਾਰ ਨਹੀਂ ਕਰ ਰਹੇ, ਉੱਥੋਂ ਵਾਲੇ ਵੀ ਸਵੀਕਾਰ ਨਹੀਂ ਕਰ ਰਹੇ, ਤਾਂ ਮੈਂ ਆਪਣੇ ਆਪ ਲਈ ਕੀ ਕਰ ਸਕਦਾ। ਉਹ ਜਿਹੜਾ ਆਈਡੈਂਟੀ ਕ੍ਰਾਈਸਿਸ ਡਾਕਟਰ ਮਾਨ ਸਿੰਘ ਜੀ ਹੋਣਾਂ ਨੇ ਆਪਣੀ ਮਾਈਕਰੋ ਸਟੱਡੀ ਕਰਨ ਤੋਂ ਬਾਅਦ ਸਾਂਝਾ ਕੀਤਾ ਹੈਗਾ ਕਿ ਇਹ ਮਾਈਕਰੋ ਕ੍ਰਾਈਸਿਸ ਜਿਹੜਾ ਹੈਗਾ ਇਹ ਸਾਡੀ ਆਉਣ ਵਾਲੀ ਪਨੀਰੀ ਦੀ ਮਾਨਸਿਕਤਾ ਨੂੰ ਵੀ ਝੰਜੋੜੇਗਾ ਔਰ ਆਪਣੇ ਆਪ ਨੂੰ ਇਹ ਵੀ ਸਵਾਲ ਕਰੇਗਾ ਕਿ ਮੈਨੂੰ ਹੁਣ ਕਰਨਾ ਕੀ ਚਾਹੀਦਾ ਹੈ, ਵਟ ਕੈਨ ਡੂ ਮਾਈ ਸੈਲਫ, ਆਪਣੇ ਆਪ ਨੂੰ ਬਚਾਉਣ ਦੇ ਲਈ ਕਰਨਾ ਪਏਗਾ। ਸੋ ਸਾਡੇ ਨਾਲ ਪ੍ਰੋਫੈਸਰ ਰੋਇਲ ਸਰ ਜੀ ਵੀ ਨੇ, ਮੈਂ ਚਾਹਾਂਗਾ ਕਿ ਉਹ ਵੀ ਆਪਣੀਆਂ ਕੁਝ ਮੁੱਲਵਾਨ ਟਿੱਪਣੀਆਂ ਇਸ ਨਾਵਲ ਦੇ ਸੰਦਰਭ ਦੇ ਵਿੱਚ। ਪ੍ਰੋਫੈਸਰ ਰੋਇਲ ਸਰ ਜੀ, ਥੈਂਕ ਯੂ ਮਨੀਸ਼। ਮੈਂ ਵੈਸੇ ਨਾਵਲ ਬਾਰੇ ਬੋਲਣਾ ਨਹੀਂ ਸੀ ਅੱਜ, ਪਰ ਮੈਨੂੰ ਟੈਂਪਟੇਸ਼ਨ ਹੋ ਰਹੀ ਆ ਕਿ ਥੋੜਾ ਬੋਲਾਂ। ਬਿਲਕੁਲ, ਕਿਉਂਕਿ ਇਸ ਨਾਵਲ ਦੇ ਸਿਰਜਣਾ ਦੇ ਪਲਾਂ ਵਿੱਚ ਮੈਂ ਨਛੱਤਰ ਦੇ ਬਹੁਤ ਨੇੜੇ ਨੇੜੇ ਰਿਹਾ। ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਯਥਾਰਥਕ ਘਟਨਾਵਾਂ ਇਸ ਨਾਵਲ ਵਿੱਚ ਪਈਆਂ, ਉਹਨਾਂ ਘਟਨਾਵਾਂ ਦਾ ਮੈਂ ਚਸ਼ਮਦੀਦ ਗਵਾਹ ਵੀ ਹਾਂ। ਇਸ ਲਈ ਇਸ ਨਾਵਲ ਨੂੰ ਜਿਵੇਂ ਮਾਲ ਸਿੰਘ ਹੋਣੀ ਜਾਂ ਕਜ਼ਾਕ ਹੋਰੀ ਵੇਖਿਆ, ਜੋ ਇਹਨਾਂ ਨੇ ਸਟੱਡੀ ਕੀਤੀ ਉਹਦੀ, ਮੈਨੂੰ ਲੱਗਦਾ ਕਿ ਉਹ ਬੜੀ ਬੜੀ ਮਹੀਨ ਲੈਵਲ ਤੇ ਉਹਨਾਂ ਨੇ ਜਾ ਕੇ ਨਾਵਲ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਆ। ਜਿੱਥੋਂ ਤੱਕ ਮੈਂ ਸਮਝਦਾ ਕਿ ਨਛੱਤਰ ਦੀ ਜਿਹੜੀ ਨਾਵਲਕਾਰੀ ਆ ਨਾ, ਉਹਦੇ ਖਾਸ ਕਰਕੇ ਚਾਰ ਨਾਵਲ ਜਿਹੜੇ ਆ, ਪਹਿਲੇ ਨਾਵਲ ਦਾ ਮੈਨੂੰ ਨਾਮ ਭੁੱਲ ਗਿਆ ਜਿਹੜਾ ਨੈਕਸਟ ਲਾਈਟ ਮੂਵਮੈਂਟ ਦੇ ਫੇਲ ਹੋਣ ਬਾਰੇ ਨਾਵਲ ਸੀ, ਉਸ ਤੋਂ ਬਾਅਦ ਦਾ ਨਾਵਲ ਸਲੋ ਡਾਊਨ, ਹਾਂਜੀ ਬਾਕੀ ਦਾ ਸੱਚ, ਹਾਂ ਬਾਕੀ ਦਾ ਸੱਚ, ਸਲੋ ਡਾਊਨ, ਕੈਂਸਰ ਟ੍ਰੇਨ ਤੇ ਕਵਨ ਦੇਸ ਹੈ ਮੇਰਾ। ਇਹਨਾਂ ਚਾਰਾਂ ਨਾਵਲਾਂ ਨੂੰ ਇਕੱਠੇ ਪੜ੍ਹਨਾ ਮੈਨੂੰ ਲੱਗਦਾ ਚਾਹੀਦਾ। ਇਹ ਪੰਜਾਬ ਦੀ ਜਿਹੜਾ ਜਿਹੜੇ ਨਵ ਇਤਿਹਾਸਵਾਦੀ ਨਿਊ ਹਿਸਟੋਰੀਸਿਜ਼ਮ ਦੇ ਜਿਹੜੇ ਵਿਦਵਾਨ ਆ, ਉਹ ਕਹਿ ਰਹੇ ਆ ਨਾ ਕਿ ਜਿਹੜੀ ਇਹ ਇਤਿਹਾਸ ਲਿਖਿਆ ਜਾਂਦਾ ਹੈ ਉਹ ਕਿਸੇ ਨਾ ਕਿਸੇ ਪ੍ਰੈਸ਼ਰ ਹੇਠ ਸੱਤਾ ਲਿਖਾਉਣ ਦੀ ਹੈ। ਪਰ ਮੈਂ ਕਹਿੰਦਾ ਜੇ ਪੰਜਾਬ ਦਾ ਇਤਿਹਾਸ ਜਿਹੜਾ 1966 ਦੀ ਗੱਲ ਕੀਤੀ ਇਹਨਾਂ ਨੇ, ਮਾਨ ਸਿੰਘ ਹੋਣਾ ਨੇ, ਜੇ 1966 ਤੋਂ ਬਾਅਦ ਦੇ ਪੰਜਾਬ ਦੇ ਸਮਾਜ ਦੇ ਇਤਿਹਾਸ ਨੂੰ ਦੇਖਣਾ, ਤੇ ਨਛੱਤਰ ਦੇ ਚਾਰਾਂ ਨਾਵਲਾਂ ਨੂੰ ਪੜ੍ਹਨਾ ਪਏਗਾ, ਔਰ ਤੁਹਾਨੂੰ ਉਹਦੇ ਵਿੱਚ ਪੰਜਾਬੀ ਸੂਬੇ ਦੇ ਬਣਨ ਤੋਂ ਬਾਅਦ ਜਿਹੜਾ ਨਕਸਲਾਈਟ ਮੂਵਮੈਂਟ ਨਾਲ ਸੰਬੰਧਿਤ ਜਿੰਨੀਆਂ ਗੱਲਾਂ ਹੋਈਆਂ ਜਾਂ ਉਸ ਤੋਂ ਬਾਅਦ ਫਿਰ ਜਿਹੜਾ ਉਦਾਰੀਕਰਨ ਦੇ ਵਿਸ਼ਵੀਕਰਨ ਦੇ ਨਾਲ ਸੰਬੰਧਿਤ ਜਾਂ ਫਿਰ ਪੰਜਾਬ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਦੇ ਫੇਲਿਅਰ ਦੇ ਜਿਹੜੇ ਕੰਸੈਪਟ ਆਏ ਤੇ ਹੁਣ ਕਵਨ ਦੇਸ ਹੈ ਮੇਰਾ ਵਿੱਚ, ਜਿਹੜਾ ਇਹ ਬਣਿਆ ਤਾਂ ਕਿ ਪੂਰਾ ਪੰਜਾਬ ਦਾ ਇਤਿਹਾਸ ਨਛੱਤਰ ਇਹਨਾਂ ਚਾਰਾਂ ਨਾਵਲਾਂ ਦੇ ਵਿੱਚ ਸਿਰਜ ਰਿਹਾ। ਔਰ ਇਹ ਨਾਵਲ ਜਿਹੜਾ ਖਾਸ ਕਰਕੇ ਕਵਨ ਦੇਸ ਹੈ ਮੇਰਾ, ਇਹ ਸਿੰਪਲ ਇੱਕ ਨਾਵਲ ਨਹੀਂ ਮੈਨੂੰ ਲੱਗਦਾ, ਇਹ ਲੱਗਦਾ ਕਿ ਪੰਜਾਬ ਦਾ ਇੱਕ ਆਰਕਾਈਵਸ ਹੈ, ਪੰਜਾਬ ਦੇ ਸਮਾਜ ਸ਼ਾਸਤਰੀ ਵਾਂਗ ਨਛੱਤਰ ਪੰਜਾਬ ਨੂੰ ਇੱਕ ਵੇਖ ਰਿਹਾ। ਇੱਕ ਨਾਵਲਕਾਰ ਦੀ ਬਜਾਏ ਮੈਨੂੰ ਲੱਗਦਾ ਕਿ ਜਿੱਦਾਂ ਇੱਕ ਸਮਾਜ ਸ਼ਾਸਤਰੀ ਸਮਾਜ ਦੇ ਵਿੱਚ ਪਈਆਂ ਵੱਖ ਵੱਖ ਜਿਹੜੀਆਂ ਬਿਮਾਰੀਆਂ ਉਹਨਾਂ ਦੀ ਸ਼ਨਾਖਤ ਕਰ ਰਿਹਾ, ਆਈਡੈਂਟੀਫਾਈ ਕਰ ਰਿਹਾ, ਉਹਨਾਂ ਦੀ ਚੋਭਾ ਲਾ ਰਿਹਾ। ਔਰ ਖਾਸ ਕਰਕੇ ਜਿਹੜੇ ਵੈਲਿਊ ਸਿਸਟਮ ਹੈ ਉਹਦੇ ਵਿੱਚ ਕਿਹੜੇ ਡਾਇਲੈਕਟਿਕਸ ਪਏ ਆ, ਪੰਜਾਬ ਦੇ ਵੈਲਿਊ ਸਿਸਟਮ ਕਿੱਦਾਂ ਟੁੱਟ ਰਿਹਾ, ਵੈਲਿਊ ਸਿਸਟਮ ਜਿਹੜਾ, ਜਾਂ ਪੰਜਾਬ ਦੇ ਸੁਭਾਅ ਵਿੱਚ ਕਿਹੜੀਆਂ ਤਬਦੀਲੀਆਂ ਆ ਰਹੀਆਂ, ਕਿਹੜੇ ਪਰਿਵਰਤਨ ਆ ਰਹੇ ਆ, ਪੰਜਾਬ ਦਾ ਬੇਸਿਕ ਸੁਭਾਅ ਬਦਲ ਲਿਆ, ਉਹ ਇਸ ਨਾਵਲ ਦੇ ਵਿੱਚੋਂ ਤੁਸੀਂ ਚੰਗੀ ਤਰ੍ਹਾਂ ਫੜ ਸਕਦੇ ਹੋ ਕਿ ਉਹ ਪੰਜਾਬ ਜਿਹੜਾ ਜਿਹਨੂੰ ਅਸੀਂ ਜਿਹੜਾ ਪੂਰਨ ਸਿੰਘ ਵਾਲਾ ਪੰਜਾਬ ਜਿਹਦੀ ਗੱਲ ਹੁਣੇ ਹੋਈ, ਜਾਂ ਜਿਹੜੇ ਪੰਜਾਬ ਨੂੰ ਅਸੀਂ ਕਹਿੰਦੇ ਸੀ ਗੁਰੂ ਨਾਨਕ ਵਾਲਾ ਪੰਜਾਬ ਹੈ, ਜਾਂ ਸਾਡੇ ਵਡੱਪਣ ਜਿਹੜੇ ਵੱਡਿਆਂ ਵਾਲਾ ਪੰਜਾਬ, ਜਾਂ ਮੈਂ ਕਹਿੰਦੇ ਵਾਰਸ ਵਾਲਾ ਪੰਜਾਬ ਹੈ ਜਿਹੜਾ, ਜਾਂ ਬੁੱਲੇ ਵਾਲਾ ਪੰਜਾਬ ਹੈ, ਉਹ ਪੰਜਾਬ ਸਾਡਾ ਕਿਵੇਂ ਖਿਸਕ ਰਿਹਾ ਸਾਡੇ ਹੱਥੋਂ, ਕਿਵੇਂ ਤਿਲ ਕੇ ਸਾਡੇ ਹੱਥੋਂ ਬਾਹਰ ਹੋ ਰਿਹਾ, ਉਹ ਪੰਜਾਬ ਨੂੰ ਦੀ ਜਿਹੜੀ ਗਾਥਾ ਆ, ਉਸ ਪੰਜਾਬ ਦਾ ਜਿਹੜਾ ਰੋਣਾ ਧੋਣਾ ਹੈ, ਉਹ ਸਾਰਾ ਇਸ ਨਾਵਲ ਦੇ ਵਿੱਚ ਪਿਆ। ਇਹ ਪੰਜਾਬ ਦਾ ਸੁਭਾਅ ਕਿਵੇਂ ਬਦਲ ਲਿਆ, ਜਿਹੜੇ ਲੋਕੀ ਇੱਥੋਂ ਜਾਣਾ ਜਾ ਰਹੇ ਆ ਜਾਂ ਜਿਹੜੇ ਜਾਣਾ ਚਾਹੁੰਦੇ ਆ, ਉਹ ਸਿਰਫ ਉਹਨਾਂ ਨੂੰ ਇੱਕ ਭਾਂਜਵਾਨੀ ਵਾਂਗ ਅਸੀਂ ਅੱਜ ਤੱਕ ਦੇਖਦੇ ਆ ਰਹੇ, ਜਿਹੜੀਆਂ ਸਾਡੀ ਮੀਡੀਆ ਵਿੱਚ ਜਿਹੜਾ ਦਿਖਾਇਆ ਜਾ ਰਿਹਾ, ਜਿਹੜੀਆਂ ਡਿਸਕਸ਼ਨਸ ਹੋਈਆਂ ਉਹਦੇ ਵਿੱਚ ਇੱਦਾਂ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਸੀ ਕਿ ਪੰਜਾਬ ਦਾ ਨੌਜਵਾਨ ਭਾਂਜਵਾਦੀ ਹੋ ਰਿਹਾ, ਜਾਂ ਪੰਜਾਬ ਦੇ ਪੇਰੈਂਟਸ ਜਿਹੜੇ ਅਸੀਂ ਮਾਪੇ ਆ, ਉਹ ਅਸੀਂ ਕਹਿ ਰਹੇ ਹਾਂ ਕਿ ਸਾਡਾ ਬੱਚਾ ਇੱਥੋਂ ਕਿਸੇ ਤਰ੍ਹਾਂ ਬਾਹਰ ਨਿਕਲੇ ਤੇ ਨਸ਼ਿਆਂ ਤੋਂ ਬਚੇ। ਸਿਰਫ ਇੰਨੀ ਗੱਲ ਹੀ ਤਾਂ ਨਹੀਂ ਹੈਗੀ ਨਾ, ਜੇ ਸਿਰਫ ਇੰਨੀ ਗੱਲ ਹੁੰਦੀ ਤਾਂ ਬੜੇ ਤਰੀਕੇ ਸੀ ਹੋਰ ਬਚਾਉਣ ਦੇ। ਪੰਜਾਬ ਦਾ ਟੋਟਲ ਫੇਲਿਅਰ ਜਿਹੜਾ, ਪੰਜਾਬ ਦੇ ਪੋਲੀਟੀਕਲ ਸਿਸਟਮ ਦਾ ਫੇਲਿਅਰ,
ਪੰਜਾਬ ਦੇ ਇਕਨੋਮਿਕ ਸਿਸਟਮ ਦਾ ਫੇਲੀਅਰ, ਪੰਜਾਬ ਦੀ ਐਗਰੀਕਲਚਰ ਸਿਸਟਮ ਦਾ ਫੇਲੀਅਰ, ਪੰਜਾਬ ਦੀ ਉਦਯੋਗ ਦਾ ਫੇਲੀਅਰ, ਉਹ ਸਾਰੇ ਕਾਰਨਾਂ ਨੂੰ ਫੜਨ ਦੀ ਤੁਹਾਨੂੰ ਦੇਖੋ ਕਿਤੇ ਨਾ ਕਿਤੇ ਵਿੱਚ ਵਿੱਚ ਤੁਹਾਨੂੰ ਵਧੀਆ ਤੁਹਾਨੂੰ ਮਿਲਣਗੀਆਂ, ਛੂਹਾਂ ਮਿਲਣਗੀਆਂ ਕਿ ਕਿਵੇਂ ਪੰਜਾਬ ਦੇ ਫੇਲੀਅਰ ਨੂੰ ਫੜ ਲਿਆ ਉਹਦਾ ਬੰਦਾ। ਤੇ ਫਿਰ ਉਹਦੇ ਵਿੱਚੋਂ ਜਿਹੜੇ ਬੰਦੇ ਪੰਜਾਬ ਤੋਂ ਬਾਹਰ ਜਾ ਰਹੇ ਆ ਉਹਨਾਂ ਦੀ ਬੇਗਾਨਗੀ ਦਾ ਅਹਿਸਾਸ ਵੀ ਡਿਫਰੈਂਟ ਤੁਹਾਨੂੰ ਨਜ਼ਰ ਆਉਣਗੇ। ਜਿਹੜਾ ਪ੍ਰਵਾਸੀ ਅੱਜ ਤੋਂ 30 ਸਾਲ 40 ਸਾਲ ਪਹਿਲਾਂ ਪ੍ਰਵਾਸ ਕਰ ਰਿਹਾ ਸੀ, ਜਿਹੜਾ ਇਸ ਪੀੜ੍ਹੀ ਜਿਹੜੀ ਪੜ੍ਹਨ ਪੀੜ੍ਹੀ ਗਈ ਆ ਇਸ ਤੋਂ ਪਹਿਲਾਂ ਜਿਹੜਾ ਪ੍ਰਵਾਸੀ ਜਾ ਰਿਹਾ ਉਹ ਪ੍ਰਵਾਸੀ ਦਾ ਸਾਰਾ ਹੇਰਵਾ ਆ, ਨੋਸਟੈਲਜੀਆ ਪਿਆ ਸਾਰੀਆਂ ਲੇਖਣੀ ਚ ਪੰਜਾਬ ਦੀ ਜਿਹੜੀ ਪ੍ਰਵਾਸੀ ਸਾਹਿਤ ਨੋਸਟੈਲਜੀਆ ਪਿਆ। ਤੁਹਾਨੂੰ ਇਹ ਪਹਿਲੀ ਰਚਨਾ ਪੰਜਾਬ ਚ ਪੰਜਾਬੀ ਦੀ ਮਿਲੇਗੀ ਜੇ ਨੋਸਟੈਲਜੀਆ ਨਹੀਂ ਹੈਗਾ। ਬੰਦਾ ਪੰਜਾਬ ਆਉਣ ਨੂੰ ਤਰਸ ਹੀ ਨੇ ਰਿਹਾ, ਛੱਡ ਕੇ ਚੱਲੇਗਾ, ਲੜ ਰਿਹਾ, ਮਰ ਰਿਹਾ ਉੱਥੇ, ਭੁੱਖਾ ਮਰ ਰਿਹਾ, ਆਪਣੀ ਜਿਸਮ ਨੂੰ ਖਰਾਬ ਕਰ ਰਹੀਆਂ ਕੁੜੀਆਂ, ਪਰ ਪੰਜਾਬ ਵੱਲ ਨੂੰ ਮੂੰਹ ਕਿਉਂ ਨਹੀਂ ਕਰ ਰਹੀਆਂ? ਵਾਪਸ ਪੰਜਾਬ ਜਾਣ ਦਾ ਕਿਉਂ ਹੀਲਾ ਨਹੀਂ ਪੈ ਰਿਹਾ ਜਾਂ ਕਿਉਂ ਦਿਲ ਨਹੀਂ ਕਰ ਰਿਹਾ? ਸਾਡੇ ਸਾਰੇ ਲੇਖਕ ਪੁਰਾਣੇ ਪੰਜਾਬ ਦੀ ਧਰਤੀ ਦੀ ਖੁਸ਼ਬੂ ਨੂੰ ਰੋਂਦੇ ਤੁਹਾਨੂੰ ਨਜ਼ਰ ਆਉਣਗੇ। ਪੋਇਟਰੀ ਪੜ੍ਹ ਲਓ, ਕਹਾਣੀ ਪੜ੍ਹ ਲਓ, ਨਾਵਲ ਪੜ੍ਹ ਲਓ, ਸਫ਼ਰਨਾਮਾ ਪੜ੍ਹ ਲਓ, ਇਸ ਨਾਵਲ ਦਾ ਪਾਤਰ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਨੂੰ ਨਹੀਂ ਰੋ ਰਿਹਾ। ਸਭ ਤੋਂ ਵੱਡਾ ਦੁਖਾਂਤ ਇਸ ਨਾਵਲ ਦਾ ਇਹ ਆ ਇਸ ਵਿੱਚ ਕਿ ਪੰਜਾਬ ਦਾ ਬੰਦਾ ਕਿਉਂ ਨਹੀਂ ਰੋ ਰਿਹਾ ਉਸ ਮਿੱਟੀ ਨੂੰ ਜਿਸ ਮਿੱਟੀ ਵਿੱਚ ਜੰਮਿਆ ਪੜਿਆ, ਜਿਸ ਮਿੱਟੀ ਤੋਂ ਉਹਨੂੰ ਮਾਣ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਉਹਦੇ ਅੰਦਰ ਪੰਜਾਬ ਬੈਠਾ, ਉਸ ਪੰਜਾਬ ਨੂੰ ਉਹ ਮਰਨ ਵੀ ਨਹੀਂ ਦੇ ਰਿਹਾ, ਉੱਥੇ ਬੈਠ ਕੇ ਵੀ ਆਪਣੀ ਆਈਡੈਂਟੀ ਰੁਪਏ ਰੱਖ ਰਿਹਾ ਉਸ ਡੈਸਪੋਰਿਕ ਡੈਸਪੋਰਾ ਦੇ ਵਿੱਚ, ਮਲਟੀ ਕਲਚਰਲ ਲੋਕਾਂ ਦੇ ਵਿੱਚ ਰਹਿੰਦੇ ਆ, ਮਲਟੀ ਕਲਚਰਲ ਸਿਚੁਏਸ਼ਨ ਵਿੱਚ ਰਹਿੰਦੇ ਆ, ਫਿਰ ਆਪਣੀ ਆਈਡੈਂਟੀ ਵੀ ਕਾਇਮ ਰੱਖ ਰਿਹਾ। ਉਹਦੇ ਅੰਦਰੋਂ ਪੰਜਾਬ ਮਰ ਵੀ ਨਹੀਂ ਰਿਹਾ, ਪਰ ਉਹਦੇ ਅੰਦਰ ਪੰਜਾਬ ਦੇ ਵਿੱਚ ਜਾਣ ਦੀ ਇੱਛਾ ਵੀ ਨਹੀਂ ਬਚ ਰਹੀ। ਹੁਣ ਇਹਦੇ ਵਿੱਚ ਜਿਹੜੇ ਵੀ ਪਾਤਰ ਇਹਦੇ ਵਿੱਚ ਆਏ ਆ, ਭਾਵੇਂ ਉਹ ਕੁੜੀ ਮੀਤਾ ਦੀ ਗੱਲ ਕਰੀਏ ਜਾਂ ਮੁੰਡੇ ਕੁੜੀ ਦੀ ਗੱਲ ਕਰੀਏ ਜਿਹਨਾਂ ਨੇ ਵਿਆਹ ਕਰਾਇਆ, ਉਹ ਬੱਚਿਆਂ ਦੀਆਂ ਮਜਬੂਰੀਆਂ ਉਹਨਾਂ ਨੂੰ ਕਿੱਥੇ ਕੀ ਕਰਾਉਂਦੀਆਂ? ਬੱਚਿਆਂ ਕੋਲ 20 ਘੰਟੇ ਕਰਨ ਲਈ ਕੰਮ ਨਹੀਂ ਹੈ। ਜੇ ਕੰਮ ਮਿਲਦਾ ਤੇ ਪੰਜਾਬੀ ਬੰਦਾ ਕੰਮ ਦਿੰਦਾ ਉਹਨੂੰ, ਪੰਜਾਬ ਦਾ ਪਹਿਲਾਂ ਸਥਾਪਿਤ ਬੰਦਾ ਕੰਮ ਦਿੰਦਾ, ਜਿੱਥੇ $14 ਪਰ ਆਰ ਮਿਲਣੇ ਚਾਹੀਦੇ ਸੀ ਉੱਥੇ $8 ਪਰ ਆਰ ਦੇ ਰਿਹਾ ਉਹਨੂੰ, ਕਿਉਂਕਿ ਉਹ ਕੈਸ਼ 'ਚ ਕੰਮ ਕਰ ਰਹੇ ਆ, ਉਹਨਾਂ ਕੋਲ ਰੋਟੀ ਨਹੀਂ ਕੀ ਖਾਣ। ਔਰ 8 ਘੰਟੇ ਕੰਮ ਕਰਨ ਦੇ ਲਈ ਜਦੋਂ 8 ਘੰਟੇ ਉਹ ਕੰਮ ਕਰਦੇ ਆ, 8 ਘੰਟਿਆਂ ਵਿੱਚ ਉਹਨੂੰ ਫਿਰ ਮਨਾ ਕਰ ਦਿੰਦੇ ਕਿ ਤੈਨੂੰ ਪੈਸੇ 4 ਘੰਟੇ ਦੇ ਮਿਲਣੇ ਜਾਂ ਜੋ ਕਰਨਾ ਕਰ। ਇਹਨਾਂ ਵਿਡੰਬਨਾਵਾਂ ਵਿੱਚ, ਇਹਨਾਂ ਮੁਸ਼ਕਲਾਂ ਵਿੱਚ ਪਿਆ ਹੋਇਆ ਬੰਦਾ ਕਿਵੇਂ ਸਰਵਾਈਵ ਕਰ ਰਿਹਾ? ਉੱਥੇ ਆ ਕੇ ਫਿਰ ਤੁਹਾਨੂੰ ਪੰਜਾਬੀ ਬੰਦੇ ਦਾ ਸੁਭਾਅ ਪਤਾ ਲੱਗਦਾ ਕਿ ਭਾਵੇਂ ਇਹ ਪੰਜਾਬ ਨੂੰ ਛੱਡਿਆ ਪਰ ਇਹਦੇ ਅੰਦਰੋਂ ਪੰਜਾਬ ਮਰਿਆ ਨਹੀਂ ਹੈਗਾ, ਇਹਦੇ ਅੰਦਰ ਪੰਜਾਬ ਅਜੇ ਵੀ ਜਿਉਂਦਾ ਹੈ, ਕਿਉਂਕਿ ਇਹ ਜੱਦੋਜਹਿਦ ਕਰ ਰਿਹਾ, ਇਹ ਸੰਘਰਸ਼ ਕਰਨਾ ਜਾਣਦਾ, ਇਹ ਹਰ ਹਾਲਾਤ ਵਿੱਚ ਜੀਣਾ ਸਿੱਖਦਾ, ਇਹਨੂੰ ਇਹਨੇ ਮਰਨਾ ਨਹੀਂ ਸਿੱਖਿਆ ਹੋਇਆ, ਇਹਦੇ ਜੀਣਾ ਹੀ ਸਿੱਖਿਆ ਹੋਇਆ। ਸੋ ਇਸ ਤਰ੍ਹਾਂ ਇਹ ਨਾਵਲ ਜਿਹੜਾ ਇਹਨੂੰ ਬਹੁਤ ਸਾਰੀਆਂ ਪਰਤਾਂ ਹੈ, ਜਿਹੜਾ ਇੱਕ ਬਿਰਤਾਂਤ ਨੇ ਅਗਰ ਬੜੇ ਸਾਰੇ ਬਿਰਤਾਂਤ ਪਏ, ਇਹਦੇ ਵਿੱਚ ਕੋਈ ਮਹਾਂਬਿਰਤਾਂਤ ਵੀ ਨਹੀਂ ਸਿਰ, ਜਿਹੜਾ ਇੱਕ ਮਹਾਂਬਿਰਤਾਂਤ ਸੋਸਾਇਟੀ ਆ, ਜਿਵੇਂ ਆਪਾਂ ਸਾਰਿਆਂ ਨੇ ਕਿਹਾ ਕਿ ਸਮਾਜ ਦੀ ਸਮੁੱਚੇ ਸਮਾਜ ਦੀ ਤਸਵੀਰ ਹੈ ਉਹ ਇਹਦਾ ਮਹਾਂਬਿਰਤਾਂਤ ਹੈ, ਪਰ ਇਹਦੇ ਵਿੱਚ ਜਿੰਨੇ ਬਿਰਤਾਂਤ ਹੋਰ ਛੋਟੇ ਛੋਟੇ ਬਿਰਤਾਂਤ ਜਿਹੜੇ ਲਘੂ ਬਿਰਤਾਂਤ ਆ ਨਾਵਲ ਦੇ, ਉਹ ਬੰਦਾ ਜਦੋਂ ਪੜ੍ਹਦਾ, ਜਦੋਂ ਦਿਲ ਲਾ ਕੇ ਜਦੋਂ ਪੜ੍ਹਦਾ ਬੰਦਾ, ਤੇ ਉਦੋਂ ਬੰਦੇ ਦਾ ਦਿਲ ਕਰਦਾ ਕਿ ਮੈਂ ਤਾਂ ਵਰਜਮਾ ਇਹੋ ਜਿਹੀ ਸਿਚੁਏਸ਼ਨ 'ਚ ਜੀਣ ਨਾਲੋਂ ਕੀ ਪੈਦਾ ਜੀਣਦਾ, ਪਰ ਉਹ ਆਪਣੇ ਆਪ ਤੇ ਲਾਹਨਤ ਪਾਉਣ ਲਈ ਕਰਦਾ ਕਿ ਜਿਹੜੇ ਲੋਕ ਉੱਥੇ ਪਹਿਲੋਂ ਬੈਠੇ ਆ ਉਹ ਦੂਜੀਆਂ ਪੀੜ੍ਹੀਆਂ ਨੂੰ ਕਿਉਂ ਬਰਦਾਸ਼ਤ ਨਹੀਂ ਕਰਦੇ, ਜਦਕਿ ਉਹਨਾਂ ਨੇ ਵੀ ਉਹੋ ਹੀ ਹਾਲਾਤ ਪਹਿਲੋਂ ਭੋਗੇ ਹੋਏ ਹੁੰਦੇ, ਆਪਣੀ ਤੋਂ ਪਹਿਲੀ ਪੀੜ੍ਹੀ ਨਾਲ ਉਹਨਾਂ ਨਾਲ ਵੀ ਇਹੀ ਕੁਛ ਵਾਪਰਿਆ, ਔਰ ਏਦਾਂ ਲੱਗਦਾ ਉੱਥੇ ਬੈਠਿਆਂ ਕਿ ਜਿਵੇਂ ਉਹ ਆਪਣੀਆਂ ਅਗਲੀਆਂ ਪੀੜ੍ਹੀਆਂ ਤੋਂ ਬਦਲਾ ਲੈ ਰਹੇ ਹੋਣ ਕਿ ਜੋ ਸਾਡੇ ਨਾਲ ਹੋਇਆ ਸੀ ਤੁਹਾਡੇ ਨਾਲ ਵੀ ਅਸੀਂ ਉਹੀ ਕਰਕੇ ਛੱਡਾਂਗੇ। ਪਰ 76 ਦੇ ਨਾਵਲਾਂ ਵਿੱਚ ਜਿਵੇਂ ਇਹਨਾਂ ਨੇ ਫੜਿਆ ਸੀ ਕਜ਼ਾਕ ਹੋਰਾਂ ਨੇ, ਕਿ ਉਹਨਾਂ ਦੇ ਹਰ ਨਾਵਲ ਵਿੱਚ ਤੁਹਾਨੂੰ ਇੱਕ ਇੱਦਾਂ ਦਾ ਪੈਟਾਲੋਗਿਸਟ ਮਿਲ ਜਾਏਗਾ ਜਿਹੜਾ ਤੁਹਾਨੂੰ ਜਿਹੜਾ ਪੂਰੀ ਸਿਚੁਏਸ਼ਨ ਨੂੰ ਸੰਭਾਲਦਾ ਨਜ਼ਰ ਆਉਂਦਾ ਹੈ, ਉਹ ਤੁਹਾਨੂੰ ਕੈਸਰ ਟ੍ਰੇਨ ਵਿੱਚ ਵੀ ਮਿਲੇਗਾ, ਉਹ ਤੁਹਾਨੂੰ ਜਿਹੜਾ ਸਲੋਡਾਊਨ ਵਿੱਚ ਵੀ ਮਿਲੇਗਾ। ਉਹ ਜਿਹੜਾ ਬੰਦਾ ਇੱਦਾਂ ਦਾ ਇੱਕ ਪਾਤਰ ਉਹ ਜ਼ਰੂਰ ਕੱਢ ਲੈਂਦਾ ਜਿੱਥੇ ਉਹ ਆਸਵੰਦ ਹੁੰਦਾ। 76 ਜਿਵੇਂ ਹੈਗਾ ਆਪਣੀ ਇੱਕ ਜਥੇਬੰਦਕ ਜਿਹੜੀ ਹੈਗੀ ਆ, ਜਿਹੜੀ ਆ ਸਲਿਊਸ਼ਨ ਦੇ ਵਿੱਚ ਯਕੀਨ ਰੱਖਦਾ ਕਿ ਜਥੇਬੰਦਕ ਸਲਿਊਸ਼ਨ ਕਿਤੇ ਨਾ ਕਿਤੇ ਕੋਈ ਲਹਿਰ ਉੱਠੇ ਜਿਹੜੀ ਇਸ ਤਰ੍ਹਾਂ ਇਸ ਸਿਚੁਏਸ਼ਨ ਨੂੰ ਬਚਾਵੇ। ਇਸ ਪਾਸੇ 76 ਹਮੇਸ਼ਾ ਆਸਵੰਦ ਰਹੇ, ਤੁਹਾਡੇ ਸਾਰੇ ਸਾਰੀ ਨਾਵਲਕਾਰੀ ਵਿੱਚ ਤੁਹਾਨੂੰ ਸਾਰੇ ਨਾਵਲਾਂ ਵਿੱਚ ਇੱਦਾਂ ਦਾ ਇੱਕ ਦੋ ਪਾਤਰ ਤੁਹਾਨੂੰ ਮਿਲਣਗੇ ਜਿਹੜੇ ਉਸ ਸਿਚੁਏਸ਼ਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ। ਉਹ ਖੈਰ ਲੱਗਦਾ ਕਿ ਇਹਦਾ ਮੋਹ ਹੁੰਦਾ ਸਿਚੁਏਸ਼ਨ, ਇਹਨੂੰ ਵੀ ਪਤਾ ਹੁੰਦੀ ਆ ਕਿ ਨਹੀਂ ਬਚ ਪਾ ਰਹੀ, ਪਰ ਜਿੱਦਾਂ ਨਾਵਲਕਾਰ ਦਾ ਇੱਕ ਜਾਂ ਇੱਕ ਲਿਖਕ ਦਾ ਇੱਕ ਮੋਹ ਹੁੰਦਾ ਕਿ ਮੈਂ ਉਸ ਮੋਹ ਦੇ ਵਿੱਚ ਆਪਣੇ ਪਰਿਵਾਰ ਨੂੰ ਜਾਂ ਆਪਣੇ ਸਮਾਜ ਨੂੰ ਬਚਾਉਣਾ, ਉਸ ਮੋਹ ਵਿੱਚੋਂ 76 ਬਰੀ ਨੇ ਉਹਦਾ ਵਿੱਚ ਫਸਿਆ ਰਹਿੰਦਾ।
ਸੋ ਇਹ ਨਾਵਲ ਨੂੰ ਅਜੇ ਪੜ ਮੈਂ ਪੜ੍ਹਿਆ ਮੈਂ ਲਿਖ ਵੀ ਰਿਹਾ ਇਹਦੇ ਬਾਰੇ ਮੈਂ ਅੱਜ ਬੋਲਣਾ ਨਹੀਂ ਸੀ ਮੈਂ ਤੇ ਵੀ ਵਿੱਚ ਦਖਲ ਦਿੱਤਾ ਛੋਟਾ ਜਿਹਾ ਪਰ ਮੈਨੂੰ ਲੱਗਦਾ ਕਿ ਨਾਵਲ ਜਿਹੜਾ ਜੇ ਆਪਾਂ ਜਿੱਦਾਂ ਆਪਾਂ ਕਹੀਏ ਨਾ ਕਿ ਉਹਨੂੰ ਪੜ੍ਹ ਕੇ ਸ਼ਾਇਦ ਕੋਈ ਸਿੱਖਿਆ ਮਿਲਜੂ ਉਹ ਸਿੱਖਿਆ ਵਾਲਾ ਮਸਲਾ ਤੇ ਮੈਨੂੰ ਲੱਗਦਾ ਕਿ ਏਡਾ ਵੱਡਾ ਹੈ ਨਹੀਂ ਕਿ ਸਿੱਖਣਾ ਤੇ ਕਿੰਨੇ ਆ ਕਿਉਂਕਿ ਸਾਡੀਆਂ ਬੈਂਟ ਆਫ ਮਾਇੰਡ ਇੱਦਾਂ ਦੇ ਹੋ ਰਹੇ ਆ ਕਿ ਅਸੀਂ ਉੱਧਰ ਜਾਣਾ ਹੀ ਜਾਣਾ ਅਸੀਂ ਜਿਹੜਾ ਬੰਦਾ ਇੱਥੋਂ ਨਹੀਂ ਜਾ ਜਿਹੜੇ ਜਿਹੜੇ ਗੱਲ ਕਜ਼ਾਕ ਹੋਰਾਂ ਕੀਤੀ ਸੀ ਕਿ ਜਿਹੜੇ ਸਮਰੱਥ ਲੋਕ ਹੈ ਉਹ ਬੱਚੇ ਕਿਉਂ ਭੇਜ ਰਹੇ ਆ ਸਮਰੱਥ ਲੋਕਾਂ ਨੇ ਵੀ ਇਹਦੇ ਵਿੱਚ ਇਸ ਸਿਚੁਏਸ਼ਨ ਵਿੱਚ ਉਹ ਕੁਛ ਕੀਤਾ ਜਿਹਦੇ ਵਿੱਚ ਇਹਦੇ ਵਿੱਚ ਨਾਵਲ 'ਚ ਵੀ ਜ਼ਿਕਰ ਆਉਂਦਾ ਕਿ ਜਦੋਂ ਉਹ ਕੁੜੀਆਂ ਗਰੀਬ ਘਰਾਂ ਦੀਆਂ ਕੁੜੀਆਂ ਨੂੰ ਆਈਲੈਟਸ ਕਰਾ ਕੇ ਆਪਣੇ ਨਲਾਇਕ ਮੁੰਡੇ ਨਾਲ ਤੋਰਦੇ ਆ ਔਰ ਉੱਥੇ ਉਹ ਸਿਚੁਏਸ਼ਨ ਸ਼ਾਇਦ ਇਸ ਨਾਵਲ ਵਿੱਚ ਨਹੀਂ ਆਈ ਜਿੱਥੇ ਜਾ ਕੇ ਉਹ ਕੁੜੀਆਂ ਫਿਰ ਉਡਾਰ ਹੁੰਦੀਆਂ ਤੇ ਉਹਨਾਂ ਬੰਦਿਆਂ ਨੂੰ ਫਿਰ ਉੱਥੇ ਵਿਆਹ ਵੀ ਟੁੱਟ ਰਹੇ ਉਹ ਇਹ ਮਸਲੇ ਬਿਲਕੁਲ ਪੰਜਾਬੀ ਸਮਾਜ ਦੇ ਮਸਲੇ ਸੀਗੇ ਹੀ ਨਹੀਂ ਜਿਹੜੇ ਸਾਡੇ ਸਾਹਮਣੇ ਨਵੇਂ ਮਸਲੇ ਖੜੇ ਹੋ ਰਹੇ ਆ ਪਰ ਪੰਜਾਬੀ ਸਮਾਜ ਕਿੱਧਰ ਨੂੰ ਜਾ ਰਿਹਾ ਉਹਨੂੰ ਡਾਇਗਨੋਸ ਕਰਨ ਦੀ ਨਾਵਲ ਜਿਹੜਾ ਬੜੀ ਮਤਲਬ ਬਹੁਤ ਖੂਬਸੂਰਤੀ ਨਾਲ ਇਹ ਡਾਇਗਨੋਸ ਕਰ ਰਿਹਾ ਸਾਰੀਆਂ ਸਮੱਸਿਆਵਾਂ ਸੋ ਜਦੋਂ ਫਿਰ ਕਿਤੇ ਗੱਲਾਂ ਹੋਣਗੀਆਂ ਫਿਰ ਹੋਰ ਗੱਲਾਂ ਕਰਾਂਗੇ ਕਿਉਂਕਿ ਬੋਲਣਾ ਤਾਂ ਸਾਡੇ ਦੋਨਾਂ ਵਿਦਵਾਨਾਂ ਇਹਨਾਂ ਨੇ ਸੀ ਮੈਂ ਤੇ ਅਮੀ ਵਿੱਚ ਸਿਰਫ ਧੰਨਵਾਦ ਕਰਨਾ ਸੀ ਤੁਹਾਡਾ ਦੋਵਾਂ ਦਾ ਕਿ ਤੁਸੀਂ ਸਾਡੇ ਕਹੇ ਤੇ ਆਏ ਹੋ ਔਰ ਇੰਨੀਆਂ ਬੜੀਆਂ ਖੂਬਸੂਰਤ ਤੁਸੀਂ ਗੱਲਾਂ ਕੀਤੀਆਂ ਔਰ ਹੁਣ ਮੈਂ ਡਾਕਟਰ ਮਹਿੰਦਰ ਸਿੰਘ ਹੋਰਾਂ ਨੂੰ ਕਹਾਂਗਾ ਕਿ ਉਹ ਅਗਲਾ ਪ੍ਰੋਗਰਾਮ ਦੱਸਣ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰ ਮੈਂ ਇੱਕ ਛੋਟਾ ਜਿਹਾ ਸਮਝਣਾ ਚਾਹੁੰਦਾ ਸਿਆਣੇ ਬੰਦੇ ਇਕੱਠੇ ਹੋਏ ਹਨ ਡਾਕਟਰ ਅਵੇਰ ਸਿੰਘ ਨੇ ਜ਼ਿਕਰ ਕੀਤਾ ਫੇਲਿਓਰ ਔਨ ਇਕਨੋਮਿਕ ਫਰੰਟ ਫੇਲਿਓਰ ਔਨ ਪੋਲੀਟੀਕਲ ਫਰੰਟ ਫੇਲਿਓਰ ਔਨ ਆਲ ਫਰੰਟਸ ਠੀਕ ਹੈ ਜੀ ਇੱਧਰ ਜ਼ਿੰਮੇਵਾਰ ਕੌਣ ਹੈ ਮੇਰੇ ਖਿਆਲ ਲੀਡਰਸ਼ਿਪ ਸ਼ਹਿਰ ਤੋਂ ਬਾਅਦ ਕੀ ਹੋਇਆ ਪੰਜਾਬ ਵਿੱਚ ਕ੍ਰਾਈਸਿਸ ਆਇਆ ਲੀਡਰਸ਼ਿਪ ਹੈਜ਼ ਪਾਸਡ ਔਨ ਟੂ ਫਿਊਡਲ ਸਿਸਟਮ ਬਾਦਲ ਫਿਊਡਲ ਹੈ ਕੈਪਟਨ ਫਿਊਡਲ ਹੈ ਇਜ਼ਨਟ ਇਟ ਦੇ ਆਰ ਬਾਦਲ ਅਬਾਊਟ ਪੰਜਾਬ ਦੇ ਆਰ ਬਾਦਲ ਅਬਾਊਟ ਦੇਅਰ ਓਨ ਚੇਅਰ ਮੇਬੀ ਦਿਸ ਇਜ਼ ਮਾਈ ਫੀਲਿੰਗ ਕਿ ਕੈਪਟਨ ਦੇਖਣਾ ਜਿਤਨਾ ਜਿਤਨਾ ਹੁਣ ਕੀ ਪੰਜਾਬ ਦੇ ਟੀਚਰਾਂ ਨੂੰ ਤਨਖਾਹ ਮਿਲਣੀ ਇੰਨਾ ਨਾ ਏਜੰਡਾ ਪੰਜਾਬੀ ਯੂਨੀਵਰਸਿਟੀ ਬੰਦ ਹੋ ਗਈ ਤੇ ਕੋਈ ਫਿਕਰ ਨਹੀਂ ਹੈਗਾ ਤਿੰਨ ਹੋਰ ਯੂਨੀਵਰਸਿਟੀ ਬਣਾ ਦਿੱਤੀਆਂ ਅਪਰਾਈਜ਼ ਕਰਦੇ ਤਿੰਨ ਬੰਦੇ ਵਾਈਸ ਚਾਂਸਲਰ ਬਣਾ ਦਿੱਤੇ ਉਹਨੂੰ ਪੰਜਾਬ ਦਾ ਫਿਕਰ ਨਹੀਂ ਔਰ ਅਸੀਂ ਇੰਨੇ ਕੀ ਕਹਿਣਾ ਚਾਹੀਏ ਕੀ ਕਹਿਣਾ ਚਾਹੀਦਾ ਤੁਹਾਨੂੰ ਬੇਬਸ ਹੈਗੇ ਹਾਂ ਇਸ ਲੀਡਰਸ਼ਿਪ ਨੂੰ ਬਦਲ ਵੀ ਨਹੀਂ ਸਕਦੇ ਨਾ ਤੁਸੀਂ ਹੁਣ ਨਿਤਿਸ਼ ਕੁਮਾਰ ਦੀ ਮੈਂ ਐਗਜ਼ਾਮਪਲ ਦੇਣਾ ਚਾਹਾਂਗਾ ਹੁਣ ਅੱਜ ਕੱਲ੍ਹ ਸ਼ਾਇਦ ਕਾਮਯਾਬ ਨਹੀਂ ਹੈਗਾ ਇੱਕ ਪੜ੍ਹਿਆ ਲਿਖਿਆ ਇੰਜੀਨੀਅਰਿੰਗ ਡਿਗਰੀ ਵਾਲਾ ਬੰਦਾ ਆਇਆ ਚੀਫ ਮਿਨਿਸਟਰ ਉਹਨੇ ਪਹਿਲੇ ਦੋ ਪੜਾਵਾਂ 'ਚ ਬਣਨਾ ਪਏਗਾ ਸੁਧਾਰ ਕੀਤਾ ਬਿਹਾਰ ਵਰਗੀ ਮਾੜੀ ਸਟੇਟ ਨੂੰ ਠੀਕ ਕੀਤਾ ਸਾਡੇ ਕੋਈ ਪੜ੍ਹਿਆ ਲਿਖਿਆ ਲੋਕਾਂ ਬਾਰੇ ਸੋਚਣ ਵਾਲਾ ਨੋਨ ਫਿਊਡਲ ਲੀਡਰ ਨਹੀਂ ਆਇਆ ਜੇ ਮੈਂ ਲੱਗਦਾ ਵੀ ਨਹੀਂ ਆਇਆ ਜਿਹੜਾ ਬਾਦਲ ਨੇ ਆਪਣਾ ਘਰ ਚੰਗਾ ਭਰਿਆ ਕੈਪਟਨ ਕਿੰਨਾ ਕੁ ਭਰਿਆ ਕਿ ਨਹੀਂ ਭਰਿਆ ਸਭ ਨੂੰ ਪਤਾ ਹੈ ਪਰ ਹੁਣ ਪੰਜਾਬ ਬਾਰੇ ਕੀ ਫਿਕਰ ਹੈ ਮੈਨੂੰ ਲੱਗਦਾ ਨਹੀਂ ਕੋਈ ਫਿਕਰ ਹੋਏਗਾ ਉਹਨਾਂ ਨੂੰ ਸੋ ਇਹ ਕ੍ਰਾਈਸਿਸ ਇਸ ਕਰਕੇ ਹੈ ਦੂਜੇ ਇੱਕ ਮੇਰੀ ਨਛੱਤਰ ਮਦਦ ਕਰ ਸਕਣਗੇ ਮਾਈਗ੍ਰੇਸ਼ਨ ਦੀ ਗੱਲ ਕਰਦੇ ਪੰਜਾਬ ਬਾਰ ਬਾਰ ਸਭ ਯੂਜ਼ ਕਰਦੇ ਹਾਂ ਪੰਜਾਬ ਵਿੱਚ ਸਿੱਖ ਮਾਈਗ੍ਰੇਟ ਕਰ ਰਹੇ ਨੇ ਬਾਹਰ ਕਿ ਸਿੱਖ ਹਿੰਦੂ ਵੀ ਜਾ ਰਹੇ ਨੇ ਕਿ ਨਹੀਂ ਕ੍ਰਾਈਸਿਸ ਕਿਹਦਾ ਹੈਗਾ ਦੁਕਾਨਾਂ ਠੀਕ ਚੱਲ ਰਹੀਆਂ ਬਿਜ਼ਨਸ ਠੀਕ ਚੱਲ ਰਿਹਾ ਉਹ ਵੀ ਜਾ ਰਹੇ ਨੇ ਜਾ ਰਹੇ ਨੇ ਬਹੁਤ ਘੱਟ ਜਾ ਰਹੇ ਬਹੁਤ ਘੱਟ ਜਾ ਰਹੇ ਮੈਂ ਜਿੰਨੇ ਸੁਣਦਾ ਮੇਰੇ ਵਾਕਰ ਸਾਰੇ ਸਿੱਖ ਹੀ ਜਾ ਰਹੇ ਹੈਗੇ ਸਾਰੇ ਮੈਕਸੀਮਮ ਸਿੱਖ ਜਾ ਰਹੇ ਅੱਛਾ ਇੱਕ ਸਿੱਖਣ ਦੀ ਪ੍ਰੋਬਲਮ ਜਿਹੜੀ ਨਾ ਜਿਹੜਾ ਦੇ ਟੂ ਐਂਬੀਸ਼ੀਅਸ ਕਾਕਾ ਕਲਚਰ ਜਿਹੜਾ ਮੈਂ ਕਹਿੰਦਾ ਬੜਾ ਗੁੱਸਾ ਹੁੰਦਾ ਹੈ ਕੁਛ ਨਹੀਂ ਹੈਗਾ ਜੋ ਮਿਲੇਗਾ ਸਭ ਤੋਂ ਪਹਿਲਾਂ ਬਾਈਕ ਲੈ ਲੈਣਾ ਭਾਈ ਬਾਈਕ ਬਾਅਦ ਲੈ ਲੈ ਪਹਿਲਾਂ ਆਪਣੇ ਕੁਛ ਕਿਤਾਬਾਂ ਕਿਤੇ ਪਹਿਲਾਂ ਖਿਆਲ ਕਰ ਉਹ ਨਹੀਂ ਕਰਨਾ ਫੀਸ ਦੇਣ ਲਈ ਪੈਸੇ ਨਹੀਂ ਲੇਕਿਨ ਬਾਈਕ ਲਈ ਜ਼ਰੂਰ ਹੈਗੇ ਮੈਨੂੰ ਦੁੱਖ ਹੁੰਦਾ ਜਦੋਂ ਮੇਰੇ ਦੋਸਤ ਡਾਕਟਰ ਜਸਪਾਲ ਸਿੰਘ ਸੀਗੇ ਵਾਈਸ ਚਾਂਸਲਰ ਫੀਸ ਦੇਣ ਦੀ ਗੱਲ ਆਈ ਉਹ ਮੈਂ ਕਿਹਾ ਲੋਕਡਾਊਨ ਕਰ ਮਤਲਬ ਹੁੰਦਾ ਨਾ ਤੁਸੀਂ ਲੋਕਡਾਊਨ ਕਰ ਦਿਓ ਪਹਿਲਾਂ ਠੀਕ ਹੈ ਕੋਈ ਇੱਕ ਸਾਲ ਯੂਨੀਵਰਸਿਟੀ ਕਰਦੇ ਹਾਂ ਬੰਦ ਮੈਂ ਡਿਗਰੀਆਂ ਨਹੀਂ ਲੈਣੀਆਂ ਖਾਓ ਕਸਮਾਂ ਨੂੰ ਤੁਹਾਡੇ ਕੋਲ ਬਾਹਰ ਲਈ ਪੈਸੇ ਹੈਗੇ ਠੀਕ ਹੈ ਜੀ ਗਰਲਫ੍ਰੈਂਡ ਨੂੰ ਲਿਜਾ ਕੇ ਐਸ਼ ਕਰਾਉਣ ਲਈ ਪੈਸੇ ਹੈਗੇ ਫੀਸ ਲਈ ਪੈਸੇ ਕਿਉਂ ਨਹੀਂ ਹੈਗੇ ਦੱਸੋ ਇਹ ਕ੍ਰਾਈਸਿਸ ਨਹੀਂ ਹੈਗਾ ਐਜ਼ ਏ ਵਾਈਸ ਚਾਂਸਲਰ ਆਪਣੇ ਨਵੇਂ ਜਿਹੜੇ ਸੱਜਣ ਛੱਡ ਗਏ ਯੂਨੀਵਰਸਿਟੀ ਕਿਹਨੂੰ ਫਿਕਰ ਕਿਹਨੂੰ ਕਰਨਾ ਹੈਗਾ ਹੁਣ ਇਹ ਕ੍ਰਾਈਸਿਸ ਹੈਗਾ ਨਾ ਕਿ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਹਾਂਜੀ ਵੱਡੇ ਵੱਡੇ ਵਿਦਵਾਨ ਬੋਲੇ ਨੇ ਜੀ
दो तीन छोटी छोटी गल्लां सांझियां करनी चाहना बस जी ज्यादा कुछ नहीं दोस्तों इस नावल दे प्रोजेक्ट नूं पूरा करने लई मैनूं बहुत मेहनत करनी पई अते पहला लिखे गए नावलां नालों लिखण लई समां भी ज्यादा लग्गिया अजिहा कुछ मैनूं कैंसर ट्रेन नावल लिखण तों बाद भी महसूस होया सी पर इस नावल दे लिखे जाण वाली समगरी इकट्ठी करन लई मैनूं डॉक्टर रवेल सिंह दे नाल कनेडा दे उन्हां शहरां विच जाणा पिया जिथे पंजाबों गए बच्चे पढ़दे हन उन्होंने रहन सहन बारे ते उत्थे पहुंचण तों बाद उन्हां नूं उत्थे किहड़ियां किहड़ियां मुश्किलां दा सामना करना पैंदा है ये सब कुछ मैं बहुत नेड़े होके देखिया बाहर पढ़न गए विद्यार्थियों के पंजाब रहदे मापिया तक भी पहुंच की नावल लिखना शुरू करन तों पहला मैं परिवार संबंधी लिखे कई नावल भी पढ़े ताकि रैपीटेशन ना हो सके नावल लिखे जाण तों बाद उहदे तीन प्रूफ आ जाण तक मैनू नावल का कोई नाम ढुकवा ना नहीं सी सुझिया कई ना सोचे भी पर दोस्तां ते प्रकाशकां ने प्रोजेक्ट कर दिते अंत चौथा प्रूफ आउण ते कवण देस है मेरा नावल का नाम लभ गया पर इन्ना कुछ कर लैण तों बाद भी नावल दे छप के आउण ते मन च इक खदसा सी कि पाठक इस तरह दे लिखे नावल नूं प्रवान भी करनगे जां नहीं क्योंकि पिछले कुछ वरिया तो जिस तरह दीयां नवीयां तकनीक युक्तां अते शैली आदि नूं लैके मैं अपने नावलों में तजर्बे कर रहा हूँ उसे कड़ी दे एक नावल कैंसर ट्रेन नूं इकल औचक ने अपने वल्लों उस बारे कुछ लिखण तो पहला मैनूं पुछिया सी कि इस तरह कि इस नावल नूं पंजाबी पाठक समझ भी जाणगे जां नहीं उहदा आखणा सी उन्हें अंग्रेजी में तो इस तरह के बहुत नावल पढ़े हैं पर पंजाबी में इस तरह का नावल पहली बार देखा है पर आज नावल बारे हुई चर्चा तो बाद मेरे मन में बहुत संतुष्टि हुई कि नावल में पढ़ने लायक कुछ ना कुछ तो अजिहा जरूरी ही होगा जिसने डॉक्टर महल सिंह वर्गे विद्वान का ध्यान भी अपने वाल खिंचा है चर्चा तो बाद मैनू अगे होर चंगा भी लिखण की प्रेरणा मिली है मैं डॉक्टर महल सिंह जी का बहुत शुक्रगुजार हाँ जिन्होंने अपना कीमती समा इस चर्चा लई दिता कृपाल कजाक जी ते डॉक्टर रवेल सिंह शुरू तो ही इस प्रोजेक्ट में जुड़े रहे हैं उन्हां दा भी बहुत बहुत शुक्रिया सब तो ज्यादा धन्यवाद भाई वीर सिंह शाह सदन दिल्ली का जिन्होंने इस चर्चा लई अपना प्लेटफॉर्म मुहैया कराया और डॉक्टर मनीष कुमार का भी बहुत बहुत धन्यवाद थैंक यू सर बहुत बहुत शुक्रिया प्रोफेसर जी बहुत बहुत शुक्रिया कि अज असी एक बाकमाल पुस्तक के उपर जो संवाद रचाया है निरसंदेह कारगर साबित होएगा और ये पुस्तक जदों पाठकों के हत्थों में पहुंचेगी और पाठक अपने सुझाव देंगे तो निरसंदेह कुछ ना कुछ नवा डिस्कोर्स साडे सामने जरूर आएगा हुण मैं अखीर च डॉक्टर महेंद्र सिंह जी डायरैक्टर भाई वीर सिंह साहित सदन मैं गुजारिश करदा हाँ सर कि साडे अज दे जिहड़े साडे मेहमान दोस्त विद्वान चिंतक जुड़े ने डॉक्टर रवेल सिंह की हिम्मत है कि जो सिस्टम चलाई जा रहे हैं सा अगला जो लैक्चर हरेक महीने से एक लैक्चर कर रहे आखिरी फ्राइडे फ्राइडे 26 मार्च में लेक्चर होएगा ट्रैजेक्टरी ऑफ द सिख कन्या महाविद्यालय डॉक्टर तृप्ति बसिया उन्होंने स्टडी किया सिख कन्या महाविद्यालय सिखा ने बहुत घट पता है कि दो कमाल एक्सपेरिमेंट हुए एक सिख कन्या महाविद्यालय फिर कड़ा बनाया इन्होंने संगरूर का जरा जरा बनाया सी ना संगरूर विच ਸੰਗਰੂਰ ਜਿਹੜਾ ਬਣਾਇਆ ਉਹਨਾਂ ਨੇ ਕਾਲਜ ਕਿਹੜਾ ਸੀ ਸੰਗਰੂਰ ਜਿਹੜਾ ਬਣਾਇਆ ਹੈਗਾ ਮਸਤੂਆਣਾ ਸੰਤਨ ਸਿੰਘ ਬਣਾਇਆ ਸੀ ਸੰਗਰੂਰ ਵਿੱਚ ਮਸਤੂਆਣਾ ਅਕਾਲ ਡਿਗਰੀ ਕਾਲ ਮਸਤੂਆਣਾ ਤੇ ਕਿੰਨੇ ਬੰਦੇ ਸਿਆਣੇ ਸੀਗੇ ਕਿ ਉਹਨਾਂ ਦਿਨਾਂ ਵਿੱਚ
ਬੀਬੀਆਂ ਨੇ ਚਾਚਾ ਕਾਲਜ ਬਣਾਇਆ, ਬੀਬੀਆਂ ਨੇ ਚਾਚਾ ਸਕੂਲ ਬਣਾਇਆ, ਤੇ ਬੜੀ ਇੰਟਰਸਟਿੰਗ ਸਟੋਰੀ ਹੈ ਜਿਹੜੀ ਸਿੱਖ ਕੰਨਿਆ ਮਹਾਵਿਦਿਆਲਿਆ ਦੀ। ਉਹਦੇ ਲੈਕਚਰ ਦੇਣਗੇ ਡਾਕਟਰ ਤ੍ਰਿਪਤੀ ਬਸੀ, ਇਹ ਲੇਡੀ ਸ਼੍ਰੀਰਮ ਕਾਲਜ ਹਿਸਟਰੀ ਦੇ ਪ੍ਰੋਫੈਸਰ ਹਨ, ਤੇ ਪ੍ਰਜਾਇਡ ਕਰਨਗੇ ਡਾਕਟਰ ਹਿਨਾ ਨਦਰਜੋਗ। ਸੋ ਆਸ ਕਰਦਾ ਤੁਸੀਂ ਵਕਤ ਕੱਢੋਗੇ ਲੈਕਚਰ ਜੁਆਇਨ ਕਰਨ ਲਈ, ਤੇ ਅੱਜ ਸਮਾਂ ਕੱਢਣ ਲਈ ਫਿਰ ਧੰਨਵਾਦ। ਥੈਂਕ ਯੂ ਵੈਰੀ ਮਚ, ਥੈਂਕ ਯੂ, ਮਿਹਰਬਾਨੀ।